ਵਾਹਿਗੁਰੂ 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 ਲਾਏ ਇਹੋ ਮਨ ਛੂਟੇ
सतगुर भेट जब काल की मेरे आवे न पेट जब काल की मेरे आवे न पेट इस मन को बसंत की लगे न सोए इस मन को बसंत की लगे न सोए इह मन छुटा गुर लिया छाए एह मन छुटा गुर लिया छाए गुर लिया लगे न सो इस मन को बसंत इस मन को बसंत इस मन को बसंत की लगे न सोए लगे न सोए हर हर नाम जपंतिया कृष्ण कहे जमकाल नानक मन तन सुखी होए अंते मिले गोपाल बसंत की वार महल पंजवा एक ओंकार सतगुर प्रसाद हर का नाम त्याए के हो हरिया भाई कर्म करते पाई है ये रुद्राई वांट दिल पर मौलिया अमृत फल पाई मिल साधु सुख जय लति सब शाय नानक सिमरे एक नाम बेर बहुड़ न खाए पंच बद्दे महाबली कर सचटो अपने चंद पाए अन्न विच दियो खड़ो रोग सुख सब मिट गए नित नवंद रोवा दिन रह नाम ते आइंदा पाए नमो जिसते उपजे नानका सोई फिर हो जिसते उपजे नानका सोई फिर हो पंजे बदे महाबली कर सचट हो अपने चरण जपायन विच दयो खड़ोवा रोग सोग सब मिट गए नित नवन रोवा दिन रैन नाम ते आइंदा फिर पाए ना मोवा जिस दे उपजे नानका सोई फिर कल तारण गुरु नानक आया कल तारण गुरु नानक आया कल तारण गुरु नानक आया कल जुग बापे काल जुग बापे तारिया सत नाम पढ़ मंत्र सुना सत नाम पढ़ मंत्र सुना कल तारण गुर नानक आया कल तारण गुर नानक आया Thank you.
गुरु नानक जग माहे पठाया, गुरु नानक जग माहे पठाया, चरण धोए रहरास कर तारण गुरु नानक चारे पैर धर्म दे चार वर्ण एक वर्ण कराया, चार वर्ण एक वर्ण कराया, राणा रंग बरा वरताया, पैरी पवना जग वरताया, कल तारण गुरु नानक या, कल तारण गुरु नानक आ, पार ब्रह्म पूरण ब्रह्म कल युग अंदर एक दिखाया, कल युग अंदर एक दिखाया, चारे राणा रंग बराबरी पैरी पवना जग वरताया, उल्टा खेल खसम दा पैरारूपर शीश निवाया, पैरारूपर
कल चुग बापे तारिया सत नाम पढ़ मंत्र सुना सत नाम पढ़ मंत्र सुना कल तारण गुरु नानक कल तारण गुरु नानक कल युग बापे तारिया कल युग बापे तारिया सत नाम पढ़ मंत्र सुना सत नाम पढ़ मंत्र सुना कल तारण गुरु नानक कल तारण गुरु नानक गुरु नानक गुरु नानक सतगुर वड्डा कर सलाहिए सतगुर वड्डा कर सलाहिए सतगुर वड्डा जिस विच वड्डिया वड्याइया जिस विच वड्डिया वड्याइया सतगुर वड्डा कर सला सतगुर वड्डा कर सलाहिए सहमेले तानदरी आया जातिस भाणा तमन वसाया जातिस पाना तमन वसाया जिस विच वड़िया
ਵਡਿਆਈਆ ਜਿਸ ਵਿੱਚ ਵਡਿਆ ਵਡਿਆਈਆ ਸਤਿਗੁਰ ਵਡਾ ਕਰ ਸਲਾਹੀਏ ਸਤਿਗੁਰ ਵਡਾ ਕਰ ਹੱਥ ਤਾਰ ਕਰ ਹੁਕਮ ਮਸਤਕ ਹੱਥ ਤਾਰ ਵਿੱਚੋਂ ਹਮਾਰ ਕੱਢੀਆਂ ਪੁਰਿਆ ਜਿਸ ਵਿੱਚ ਵਡਿਆ ਵਡਿਆਈਆ ਜਿਸ ਵਿੱਚ ਵਡਿਆ ਵਡਿਆਈਆ ਸਤਿਗੁਰ ਵਡਾ ਕਰ ਸਲਾਹੀਏ ਸਤਿਗੁਰ ਵਡਾ ਕਰ ਸਲਾਹੀਏ ਸਹ ਟੁੱਟੇ ਨੌ ਨਿਤ ਪਾਈਆ ਪਾਈਆ ਜਿਸ ਵਿੱਚ ਵਡਿਆ ਵਡਿਆਈਆ ਜਿਸ ਵਿੱਚ ਵਡਿਆ ਵਡਿਆਈਆ ਸਤਿਗੁਰ ਵਡਾ ਕਰ ਸਲਾਹ ਸਤਿਗੁਰ ਵਡਾ ਕਰ ਸਲਾਹੀਏ ਜਿਸ ਵਿੱਚ ਵਡਿਆ ਵਡਿਆਈਆ ਜਿਸ ਵਿੱਚ ਵਡਿਆ ਵਡਿਆਈਆ ਸਤਿਗੁਰ ਗੁਣੀ ਨਿਦਾਨ ਹੈ ਗੁਣ ਕਰ ਬਖਸ਼ੇ ਅਵਗਣਿਆਰੇ ਸਤਿਗੁਰ ਪੂਰਾ ਵੈਦ ਹੈ ਪੰਜੇ ਰੋਗ ਅਸਾਧ ਨਿਵਾਰੇ ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾ ਜਿਨ ਮਾਨਸ ਤੇ ਦੇਵ ਤੇ ਕੀ ਕਰਤ ਨ ਲਾਗੀ ਵਾ ਜਿਸ ਵਿੱਚ ਵਡਿਆ ਵਡਿਆਈਆ ਜਿਸ ਵਿੱਚ ਵਡਿਆ ਵਡਿਆਈਆ ਭੁੱਲੇ ਮਾਰਗ ਜਿਨੇ ਬਤਾਇਆ ਐਸਾ ਗੁਰ ਵਡ ਭਾਗੀ ਪਾਇਆ ਭੁੱਲੇ ਸਿੱਖ ਗੁਰੂ ਸਮਝਾਏ ਉਜੜ ਜਾਂਦੇ ਮਾਰਗ ਪਾਏ
ਜਿਸ ਵਿੱਚ ਵੱਡੀਆਂ ਵਡਿਆਈਆਂ ਨਾਰਾਇਣ ਨਰਪਤ ਨਮਸਕਾਰ ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ ਮੋਹਿਤਾਰੇ ਜਿਸ ਵਿੱਚ ਵੱਡੀਆਂ ਵਡਿਆਈਆਂ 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 ਸਤਿਗੁਰ ਵੱਡਾ ਕਰ ਸਲਾਹੀਏ ਸਤਿਗੁਰ ਵੱਡਾ ਕਰ ਸਲਾਹ ਕਰ ਸਲਾਹੀਏ ਕਰ ਸਲਾਹੀਏ ਵਾਹਿਗੁਰੂ ਵਾਹਿਗੁਰੂ ਛਤਰੀ ਕੋ ਪੂਤ ਹੋ ਬਾਮਨ ਕੋ ਨਾਹੇ ਛਤਰੀ ਕੋ ਪੂਤ ਹੋ ਬਾਮਨ ਕੋ ਨਾਹੇ ਛਤਰੀ ਕੋ ਪੂਤ ਹੋ ਬਾਮਨ ਕੋ ਨਾਹੇ ਛਤਰੀ ਕੋ ਪੂਤ ਹੋ ਪਿਆਵਤ ਤੈ ਜੋ ਕਰੋ ਕਹਿਤਾ ਪਿਆਵਤ ਹੈ ਜੋ ਕਰੋ ਛਤਰੀ ਕੋ ਪੂਤ ਬਾਮਣ ਕੋ ਛਤਰੀ ਕੋ ਪੂਤ ਹੋ ਅਰਿ ਔਰ ਜੰਜਾਰ ਜਿਤੋ ਗ੍ਰਹਿ ਕੋ ਜਿਤੋ ਗ੍ਰਹਿ ਕੋ ਤੋਹੇ ਤਿਆਗ ਕਹਾਂ ਚਿਤ ਤਾ ਮੈਂ ਤਰੂ ਅਪਰੀਚ ਕਦੇਹੂੰ ਵਹ ਹਮਕੋ ਵਹ ਹਮਕੋ ਜੋ ਹੋ ਬਿਨਤੀ ਕਰ ਜ਼ੋਰ ਕਰੋ ਜੋ ਹੋ ਬਿਨਤੀ ਕਰ ਜ਼ੋਰ ਕਰੋ ਛਤਰੀ ਕੋ ਪੂਤ ਬਾਮਣ ਕੋ ਨਾਹੇ ਛਤਰੀ ਕੋ ਪੂਤ ਬਾਮਣ ਕੋ ਨਾਹੇ
छतरी कपूत हो। जब आओ की याद निदान बने, जब आओ की याद निदान बने, अति हिरण में तब जूझ मरो, अति हिरण में मरो, क्षत्री को पूत हो, बामण को नहे, क्षत्री को पूत हो, क्षत्री को पूत हो, बामण को नहे, अस किरपान खंडो खड़ग तुपक तबर आरती, अस किरपान खंडो खड़ग तुपक तबर आरती, सैफ सलोही सैती, जय हमारे पीर, तीर तुही सैती तुही तुही तबर तरवार, नाम तिहारो जो जपे पयो सिंध पव काल, तुही काली तुही तुही तेक अरती, तुही निशानी जीत की, आज तू ही जग भी, खग खंड बिहंडंग खल दल खंडंग अतरण मंडंग भर पंडंग, कुछ दंड अखंडंग तेज प्रचंड ज्योति अमंडंग पान प्रभंग, सुख संता करणं दुर्मत करणं किल बिक हरणं अस सरणं, जय जय जगकारण सृष्टि उबार मम प्रतिपारण जयते गं, मम प्रतिपारण जयते गं, कहता पयावत है जो करो, पयावत है जो करो, क्षत्री को पूत हो, बामण को नहे, क्षत्री को पूत हो, बामण को नहे, क्षत्री को पूत हो, क्षत्री को पूत हो, क्षत्री को पूत हो, वाहे गुरु हे गुरु। शब्द गुरु चवर तख्त छत्र दे मालक, ज्ञान दे महासागर, जुगो जुग अटल सर्ब सांझी वालता दे प्रतीक, समुची मानवता दे कल्याणकारी सतगुरु भगत वशल अनाथां दे नाथ सर्ब प्रतपालक, गुरुआं दे गुरु रजान राज पानान पान देवान देव उपमा महान, सतगुरु साहिब श्री गुरु ग्रंथ साहिब जी महाराज, जिन्ना दी पावन पवित्र गोद अंदर संगति रूप विच
ਹੋਲੇ ਮਹੱਲੇ ਦੇ ਸੰਬੰਧ ਅੰਦਰ ਅਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ 550ਵੇਂ ਸਾਲ ਪ੍ਰਗਟ ਦਿਵਸ ਨੂੰ ਸਮਰਪਿਤ ਗੁਰਚਰਨਾਂ ਵਿੱਚ ਜੁੜ ਬੈਠੇ ਸਨਮਾਨਜਨਕ ਸਤਸੰਗੀ ਜਨੋ, ਜਿੰਨੇ ਸਰੀਰ ਜੁੜੇ ਹੋ, ਮਨ ਬਿਰਤੀਆਂ ਦੀ ਇਕਾਗਰਤਾ ਰਸਨਾ ਦੀ ਪਵਿੱਤਰਤਾ ਲਈ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਨਿਰੰਕਾਰ ਮਹਾਰਾਜ 550 ਸਾਲ ਪਹਿਲਾਂ ਧਰਤੀ 'ਤੇ ਆਏ, ਪਰ ਸਤਿਗੁਰੂ ਗਏ ਨੇ, ਕਿਉਂਕਿ ਗੁਰੂ ਨਾਨਕ ਗਿਆਨ ਸਰੂਪ ਹੈ, ਜੋਤੀ ਸਰੂਪ ਹੈ, ਸ਼ਬਦ ਗੁਰੂ ਹੈ, ਆਪ ਪਰਮੇਸ਼ਰ ਹੈ, ਜਪਜੀ ਸਾਹਿਬ ਹੈ ਗੁਰੂ ਨਾਨਕ। ਸਤਿਗੁਰੂ ਅੱਜ ਵੀ ਸ਼ਬਦ ਧੁਰ ਕੀ ਬਾਣੀ ਕੀਰਤਨ ਬਣ ਕੇ ਸਾਡੇ 'ਚ ਬੈਠੇ ਹੋਏ। ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰੂ ਜਿਨ੍ਹਾਂ ਨੇ ਆਉਣ ਦਾ ਕਾਰਨ ਵੀ ਦੱਸਿਆ, ਔਰ ਪ੍ਰਿੰਸੀਪਲ ਸਤਬੀਰ ਸਿੰਘ ਵਰਗੇ ਉਹ ਸਤਪੁਰਸ਼ ਲਿਖਦੇ ਨੇ, ਸਿੱਖੀ ਦਾ ਪੈਂਡਾ ਦੋ ਸ਼ਬਦਾਂ ਵਿੱਚ ਬਿਆਨ ਕਰਨਾ ਹੋਵੇ ਤਾਂ ਕਹਿ ਸਕਦੇ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਧਰਤੀ 'ਤੇ ਆਏ ਦਾਨੇ ਤੋਂ ਭਾਈ ਮਰਦਾਨਾ ਬਣਾਉਣ, ਠੱਗ ਤੋਂ ਸੱਜਣ ਬਣਾਉਣ, ਰਾਸ਼ਸ ਤੋਂ ਦੇਵਤੇ ਬਣਾਉਣ, ਬਾਬਰ ਨੂੰ ਜਾਬਰ ਕਹਿ ਕੇ ਸੇਵਾਦਾਰ ਬਣਾਉਣ, ਔਰ ਨਾਲ ਹੋਰ ਬੇਨਤੀ ਕਰਦੇ ਹਾਂ, ਗੁਰੂ ਨਾਨਕ ਆਏ ਮਨੁੱਖ ਨੂੰ ਪਰਮੇਸ਼ਰ ਬਣਾਉਣ, ਸਿੱਖ ਨੂੰ ਗੁਰੂ ਬਣਾਉਣ। ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕੀਰਤਨ ਕਰਕੇ ਕਲਯੁੱਗ, ਅੰਧੇਰਾ, ਧੁੰਦ, ਮਾੜਾ ਸਮਾਂ, ਉਹਦੇ ਆਉਣ ਦਾ ਕਾਰਨ ਅਗਿਆਨਤਾ ਹੈ, ਮੂਰਖਤਾਈ ਹੈ, ਬੰਦਾ ਆਪਣੀ ਜ਼ਿੰਮੇਵਾਰੀ ਛੱਡ ਚੁੱਕਾ ਹੈ, ਔਰ ਹਰ ਬੰਦਾ ਦੂਜੇ ਨੂੰ ਸਮਝਾ ਰਿਹਾ ਹੈ, ਆਪ ਨਹੀਂ ਸਮਝਣ ਦੀ ਕੋਸ਼ਿਸ਼ ਕਰਦਾ। ਇਸ ਲਈ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਰਪਾ ਬਖਸ਼ਿਸ਼ ਰਹਿਮਤ ਕੀਤੀ, ਇਹ ਮਨੁੱਖ, ਇਹ ਕਲਯੁੱਗ ਦਾ ਆਉਣਾ ਕਿਸੇ ਦੂਜੇ ਦੇ ਵੱਸ ਦੀ ਗੱਲ ਨਹੀਂ, ਤੇਰੇ ਆਪਣੇ ਵੱਸ ਦੀ ਗੱਲ। ਆ ਮੂਰਖਤਾਈ, ਉਹ ਬੇਸਮਝੀ, ਉਹਨੂੰ ਦੂਰ ਕਰ। ਸਤਿਗੁਰ ਜੀ ਨੇ ਸ਼ਬਦ ਦੁਆਰਾ 4 ਉਦਾਸੀਆਂ ਕੀਤੀਆਂ ਨੇ। ਜੇ ਸਮੇਂ ਦੇ ਹਾਕਮ ਆਪਣੇ ਅਕੀਦੇ ਤੋਂ ਭਟਕ ਚੁੱਕੇ ਨੇ, ਰਾਜ ਕਰਨਾ, ਕੁਰਸੀ 'ਤੇ ਬੈਠਣਾ ਹੱਕ ਹੈ, ਇਨਸਾਫ ਕਰਨਾ ਕੋਈ ਫਰਜ਼ ਨਹੀਂ, ਅਤੇ ਗੁਰੂ ਨਾਨਕ ਕਹਿੰਦੇ ਨੇ ਰਾਜੇ ਸ਼ੀਂ ਮੁਕੱਦਮ ਕੁੱਤੇ, ਕਹਿੰਦੇ ਪ੍ਰਜਾ ਲਈ ਸਹੁਆਂ ਇਨਸਾਫ ਦੀਆਂ ਖਾਣ ਵਾਲਿਓ, ਅੱਜ ਤੁਸੀਂ ਪ੍ਰਜਾ ਨੂੰ ਨੋਚਣ 'ਤੇ ਲੱਗੇ ਹੋਏ। ਗੁਰੂ ਨਾਨਕ ਦੇ ਬਚਨ ਸੁਣ ਕੇ ਬਾਬਰ ਵਰਗਿਆਂ ਦੇ ਕੰਨ ਖੁੱਲ ਗਏ, ਅਕਲ ਟਿਕਾਣੇ ਆ ਗਈ, ਗੁਰੂ ਨਾਨਕ ਠੀਕ ਕਹਿੰਦੇ ਨੇ, ਪਰ ਖਿਮਾ ਕਰਦੇ ਆ ਜੀ, ਅੱਜ ਤੇ ਸੱਚ ਬੋਲੋ ਤਾਂ ਸਹੀ, ਨਾਲੇ ਕਹਿਣਗੇ ਭਾਈ ਸਾਹਿਬ ਜੀ ਆ ਕੇ ਕੀਰਤਨ ਕਰੋ, ਭਾਈ ਵਡਾਲੇ ਵਰਗਾ ਕੋਈ ਪ੍ਰਚਾਰਕ ਨਹੀਂ, ਇਹ ਵੀ ਕਹਿੰਦੇ ਨੇ ਮੈਨੂੰ, ਭਾਵੇਂ ਮੈਂ ਪ੍ਰਚਾਰਕ ਨਹੀਂ, ਪਰ ਜਦੋਂ ਸੱਚ ਬੋਲਦਾ ਹੈ ਫਿਰ ਅਖਿਆਈ ਵੀ ਹੁੰਦੀ ਹੈ, ਵੀ ਬੋਲਦੇ ਕਿਉਂ, ਚੁੱਪ ਕਰੋ, ਕੀਰਤਨ ਕਰੋ, ਬਸ ਕੀਰਤਨ ਤੋਂ ਅੱਗੇ ਨਾ ਜਾਓ। ਤੇ ਮੈਂ ਕਹਿੰਦਾ ਵੀ ਜਿਹੜੇ ਗੁਰੂ ਨਾਨਕ ਦੇ ਸ਼ਬਦ ਤੁਸੀਂ ਸੁਣ ਰਹੇ ਹੋ, ਇਹਨਾਂ ਸ਼ਬਦਾਂ ਦੀ ਵਿਆਖਿਆ ਕੌਣ ਕਰੂ, ਇਹਨਾਂ ਨੂੰ ਵਿਚਾਰੋ, ਤੇ ਫਿਰ ਇਹ ਸ਼ਬਦ ਕੀ ਆਖਦੇ ਨੇ, ਇਹ ਬਾਬਰ ਵਰਗਿਆਂ ਦੇ ਵੀ ਕੰਨ ਖੋਲਦੇ ਨੇ, ਜੇ ਸ਼ਬਦ ਬਾਬਰ ਤੇ ਲਾਗੂ ਹੁੰਦੇ ਨੇ ਸਾਡੇ ਤੇ ਵੀ ਲਾਗੂ ਹੁੰਦੇ, ਇਹ ਸ਼ਬਦ ਕਾਜੀ ਬਾਹਮਣ ਜੋਗੀ ਤੇ ਤੁਸੀਂ ਲਾਗੂ ਕਰਦੇ ਹੋ, ਕਿ ਅੱਜ ਦੇ ਜਥੇਦਾਰਾਂ ਤੇ ਲਾਗੂ ਨਹੀਂ ਹੁੰਦੇ, ਉਹਨਾਂ ਤੇ ਵੀ ਲਾਗੂ ਹੋਣ।
उस वक्त खत्री ब्राह्मण शूद वैश उन्हां नूं आखिया गया शुभ अवना बाजो दोनों रोई कि अज सानू नहीं आखिया जांदा कि जे अमल चंगे नहीं तुसी भी निकम्मे हो पर यह गल तां सुननी पेगी ना पर असी कोशिश करते हैं भी जबान बंद कर दे पिछले दिन ही भाई साहब भाई मनिंदर सिंह होनी श्रीनगर वाले फतेहगढ़ साहब की धरती ते इन्नी गल ही कह दिती सी सिखो गुरु नानक दे नक्शे कदम ना चले अमली बंदियां दी गुलामी कर रहे हो और हमेशा करते रहो इच झूठ की सी कहिंदे कीर्तन नहीं कर लै अज कैंथल कीर्तन सी बस अमली नूं अमली कहण दी देर सी स्यापा खड़ा हो जेड़े सिफतां कर रहे सन उन्हां नूं किते ना किते कहना पै रहा सी वडाला तां राजनीति कर रहा मैनूं ये दसो धन गुरु ग्रंथ साहिब जी महाराज पवित्र कलाम गुरुद्वारा बिल्डिंग तीसरा गुरु पंथ ये राजनीतिक है कि धार्मिक है धार्मिक है ना ते फिर गुरु साहिबां ने धार्मिकता ते तल ते बहाल कीता कि किसे सियासी पार्टियां ना मिलके कीता गुरुद्वारे सियासी पार्टियां ने बनाए के गुरु पंथ ने बनाए ते जेड़ियां साड़ियां सिंह सभावां ने चीफ खालसा दीवान वर्गे अदारे ने टकसाला ने मिशनरी कॉलेज ने सेवा पंथियां ने इस संस्थावां साड़ियां ने निहंग सिंह ने श्रोमणी कमेटी दिल्ली कमेटी ये धार्मिक है कि राजनीतिक है धार्मिक है ते फिर ये सेवादार धार्मिक होने चाहिए कि राजनीतिक ये गल मैं कह दिया ये राजनीति है ते सियासी टब्बर दे बंदे इत्थे आके सरोपे लै जाण तुहाडे बच्चियां नूं गोलियां भी मार देण गुरु ग्रंथ साहिब दे सरूप रोल देण गोलकां ते रैलियां कर जाण ये पंथ कागू ने जी मिर्चां तां बहुत लगदियां बड़ियां लगदियां 78 तों लै के जो कुछ साडे नाल कीता है ना मैं लिख के लै के आया परचे पढ़िओ करे बैठ की कुछ होया तुहाडे नाल ये किसों बाहरों नहीं किसे ने कीता साडे नाल ये बुकल दे वैरियां ने कीता बुकल चवड़ के कीता मैं कहना दुश्मन एक सियासी बंदा भी कहिंदा मैं सियासी जे मेरा काम है जने खने नूं मिलना किते झूठ भी बोलदा ते किते कुछ करदा एक दुश्मन भी कहिंदा मैं तेरा दुश्मन हाँ ये ओ पापी ने कहिंदे तुहाडे सज्जण और असी पंथक हाँ ना पंथक ने ना सज्जण ने इस सच तो बड़ी अखियाई होई पर किथे किथे तुसी जबान बंद कर लोगे हुण तां इक्को ही तुहाडे को राह बचिया है बस जां तां तुसी कोई एक्सीडेंट कराउण दी व्योतबंदी करो जां गोली मारना जो बदमाशी तुसी करदे होर की कर सकदे खरीद ता तुसी सकदे नहीं झुका तुसी नहीं सकदे बड़ा कुछ तुसी करके देखिया अगे भी करो पर परवाह गुरु नानक ने नहीं कीती परवाह गुरु गोबिंद सिंह साहब ने नहीं कीती बंदा सिंह बहादुर तो लैके शहीद भाई लक्ष्मण सिंह और परवाह संत ज्ञानी जरनैल सिंह ने भी नहीं कीती नहीं कीती परवाह इसलिए गुरमुखो गुरु नानक दा घर जेड़ा है ना ये जुल्म लई वंगार है जालम लई तलवार है मजलूम लई पहरेदार है ये जदो फिर पहरेदारी करदा है ते पहरेदारी दे विचों आवाज निकलदी है बाबर तू ते सौ खादी सी परजा नूं सुख देंगा तू ही नोचण ते लग्या है ये लोक गऊ दी न्याई है और तू खूं खारू शेरा दी तरह गावां दे वग ते टुट के पै गया है इसलिए सानू रोस है जे किते शेरां दा मुकाबला शेरां ना होवे सानू कोई रोस नहीं पर शेरां दा मुकाबला गऊआं ना किदा हो सकता है इसलिए असी तेरे ते रोस करदे हां
तू पाप दी बरात चढ़ के लिया। गुरु नानक ने मूह ते बुराई दसी, मलक भागो वर्गियां नू कह दिता रिश्वतां खाण वालेओ दसवंद कढ़न दी कोशिश करो, फर्ज समझो दूजियां दी, दूजियां लई कुछ देना सिखो, खोना ना सिखो। कौडे राशसां नू सज्जन ठग्गां नू कह दिता उजल कहा झिलकणा घोटम कलड़ी मस, धोतियां झूठ ना उतरै जे सौ धोवां तिस, कादी कूड़ बोल मलखाए धर्म दे ठेकेदारो। दूजियां नू ते कहिंदे आओ तुहाडी अरदास करिए ते तुहाडे पाप मुक जाण, ओ तुसी ते पाप ही उत्थे करदे हो जिथे बाकी बख्शा के जांदे, तुहाडा की बणू। ये उन्हां दियां गल्लां तां खुश हो के सुणाउंदे ने, पर जे इन्हां नू कह दिओ वी तुसी तख्तां ते बह के झूठ बोलदे हो, कहिंदे जी राजनीति करदे, 100 करोड़ दे हुक्मनामे वेचदे हो। एक आम बंदा ओदी किते घरवाली चढ़ाई कर जाए, रब ना करे कोई घटना वापर जाए, ओनू दूजा व्याह करवाना पै जाए, आ साडे आले ओनू भंड देंदे ने 2 व्याह कराई फिरदा जी, ते जे 3 करा ले ते ओनू जथेदार बना के पटना साहब दा ला देंदे। किसे आम बंदे दा बच्चा विगड़ जाए ते ओनू कह देंदे ने एदा जलूस कढो, एदा मुंडा नशेड़ी है जी, थां थां ते दसदे ने जथेदार दा मुंडा बीड़ियां पींदा फड़िया जाए, कहिंदे जी गलती सी समझा लवांगे, रौला कातों पाउणे। तुहाडे अमृतधारी भी अमली ने, इन्हां दे अमली फकरे कौम ने, क्यों? इह सवालां दे जवाब लवांगे असीं। तुहानूं हक किन्ने दित्ते ने? जे तख्तां दी माण मर्यादा दा तुहानूं ख्याल नहीं ते फिर तुहाडा अदब सत्कार कौन करू? ये ओ गुरु के सिख ने, ये ताज देने भी जानदे ने ते फिर कन्नो फड़ के ताज लैने भी जानदे ने। इन्हां नू जाच दसी होई है गुरु ने। जे तुहानूं तख्तां दा कोई ख्याल नहीं ते फिर इन्हां नू तुहाडा ख्याल किवें हो सकदा है? इस लई जेड़े बोल उन्हां काजियां ते ढुकदे ने, उस वक्त दे समें दे लोकां ते ढुकदे ने, खत्री ब्राह्मण शूद वैश बानपंथी ने, गृहस्थी ने, ब्रह्मचारी ने, सन्यासी ने, जोगियां 12 पंथ खड़े कर दिते ने। महाराज जी कहिंदे नहीं, जानो जोत ना पूछो जाती, आगै जात ना है। परमेश्वर ने मनुख पैदा कीता है, इनू वर्ण वंड विच पा के एक दूजे दे खून दे प्यासा ना बनाओ, एक थां ते रहन दिओ। शातर दिमाग लोकां नू महाराज जी ने आवाज दित्ती, चैलेंज कीता, ओदे लई जेल भी कटनी पई। धन गुरु नानक साहब सच्चे पातशाह जी, चक्की पीणी पई बाबर दे जाल, और असी इन्हां दी कोई परवाह नहीं करदे। यही लोग ने जेड़े गुरु नानक नू उस वक्त कहिंदे सी, कोई आखे भूत ना को कहे बिताला, कोई आखे आदमी नानक विचारा। अज भी तुसी जदो सच दी आवाज बुलंद करोगे, बहुते कहणगे दे सिर नू धर्म चढ़ गया, ज्यादा ही धर्म चढ़ गया, लै जाएगा। साथ देण दी बजाए आ पुठे सिद्धे उन्हां ते अटैक करदे ने, कई तरह दे उन्हां नू टिचरां करदे ने। पर गुरमुखो, सच दे पांदी किसे दे भूत ना बिताला कहण ते कोई परवाह नहीं करदे, उन्हां दे कदम रुकदे नहीं, तुरे जांदे ने। ना वो बाबा रुकिया, ना वो रवाबिया रुकिया। भाई मरदाना, एक बाबा अकाल रूप, दूजा रवाबी मरदाना। गुरु नानक सच्चे पातशाह जी ने जिथे बाबरां दे कन खोले, समय दे काजी ब्राह्मण जोगियां दे कन खोल दिते, समय दे लोकां नू इकसारता बख्शी, सूतक पातक विचों कढ़िया, कोई मंगलीक नहीं, कोई पातक नहीं, कोई सूतक नहीं, धागे तवीत सवा दियां पुड़ियां जल धारे, आ सारियां बीमारियां तो मुक्त कीता महाराज जी। आ मैं तेनू परमेश्वर ना जोड़ दिया, तू खुद परमेश्वर वर्गा हो जाएगा, तू खुद गुरु वर्गा हो जाएगा। और जेड़े बाबे लैणे जगरातियां दे विच जा जा के देवी देवते प्रगट करदे फिरदे सन, अज गुरु नानक दी संगत मिली, अज कहिंदे देवी देवतियां दी लोड़ नहीं, हुण परमेश्वर हो गए।
ਗੁਰੂ ਨਾਨਕ ਸਾਹਿਬ ਜੀ ਨੇ ਕਿਰਪਾ ਕੀਤੀ, ਮਨੁੱਖ ਨੂੰ ਪਰਮੇਸ਼ਰ ਬਣਾਇਆ ਔਰ ਸਿੱਖ ਨੂੰ ਗੁਰੂ ਬਣਨ ਦਾ ਵੱਲ ਸਿਖਾਇਆ। ਕਿਵੇਂ? ਗੁਰੂ ਦੀ ਉਹ ਉਪਾਧੀ ਉਹ ਪਦਵੀ ਤੱਕ ਤੂੰ ਗੁਰੂ ਚ ਅਭੇਦਤਾ ਪ੍ਰਾਪਤ ਕਰਨੀ, ਗੁਰ ਕਿਰਪਾ ਜੇ ਨਰਕੋ ਕੀਨੀ, ਤੇ ਇਹ ਜੁਗਤ ਪਛਾਨੀ ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ, ਪਾਣੀ ਸੰਗ ਪਾਣੀ ਇੱਕ ਦੂਜੇ ਚ ਕਿਵੇਂ ਅਭੇਦ ਹੋਣਾ। ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ, ਇਹ ਦਾਤ ਦਿੱਤੀ, ਉੱਥੇ ਬਾਬਰਾਂ ਦੇ ਕੰਨ ਖੋਲੇ ਨੇ, ਦਸਵੰਦ ਦੇਣਾ ਸਿਖਾਇਆ ਮਲਕ ਭਾਗੋ ਵਰਗਿਆਂ ਨੂੰ, ਰਾਸ਼ਸ ਦੇਵਤੇ ਬਣਾ ਲਏ, ਸੱਜਣ ਸੱਜਣ ਬਣਾ ਦਿੱਤੇ ਨੇ। ਧੰਨ ਗੁਰੂ ਨਾਨਕ ਨਿਰੰਕਾਰ ਮਹਾਰਾਜ, ਆਹ ਧੁੰਦ ਕੱਢਣ ਵਾਸਤੇ ਆਏ। ਜੇ ਉਸ ਵਕਤ ਕੀਰਤਨ ਸੁਣ ਕੇ ਜਪਜੀ ਸਾਹਿਬ ਨੂੰ ਪੜ੍ਹ ਕੇ ਉਹ ਜੋਗੀ ਉਹ ਸਿੱਧ ਉਹ ਬ੍ਰਹਮਚਾਰੀ ਉਹ ਸੰਨਿਆਸੀ ਗੁਰੂ ਨਾਨਕ ਹੋ ਸਕਦੇ ਨੇ, ਕਲਯੁਗ ਸਤਯੁਗ ਵਿੱਚ ਬਦਲ ਸਕਦਾ ਹੈ। ਤੇ ਅੱਜ ਪ੍ਰਣ ਕਰਕੇ ਜਾਇਓ, ਜਪਜੀ ਸਾਹਿਬ ਸਾਡੀ ਜ਼ਿੰਦਗੀ ਹੋਊ, ਆ ਸਾਡੀ ਵਾਰ ਸਾਡੀ ਜ਼ਿੰਦਗੀ ਹੋਊ, ਤਾਂ ਕਿ ਅਸੀਂ ਅੱਜ 550 ਸਾਲ ਜਿਵੇਂ ਪਹਿਲਾਂ ਗੁਰੂ ਨਾਨਕ ਨੇ ਸਤਯੁਗ ਲਿਆਂਦਾ, ਅੱਜ ਫਿਰ ਉਸੇ ਤਰ੍ਹਾਂ ਅਸੀਂ ਸਤਯੁਗ ਲਿਆਵਾਂਗੇ। ਅੱਜ ਪ੍ਰਣ ਕਰਕੇ ਜਾਇਓ, ਗੁਰੂ ਨਾਨਕ ਬਣ ਕੇ ਜਾਇਓ। ਤੇ ਜਿਹੜੇ ਕਹਿੰਦੇ ਨੇ ਜੀ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਅੱਡ ਅੱਡ ਵੇਖਦੇ ਨੇ, ਜਿਹੜੀ ਰਹਿਤ ਨਾਮਿਆਂ ਚ ਗੁਰੂ ਕਲਗੀਧਰ ਦਾਤ ਦਿੰਦੇ ਨੇ ਉਹ ਗੁਰੂ ਨਾਨਕ ਸਮਝਾ ਗਏ ਨੇ। ਸੋਹਣੇ ਨੱਕ ਜਿਨ ਲੰਮੜੇ ਵਾਲਾ, ਔਰ ਪਹਿਲੀ ਸ਼ਰਤ ਰੱਖ ਦਿੱਤੀ ਮਰਦਾਨਿਆਂ, ਆ ਸਾਡੇ ਨਾਲ ਤੁਰਿਆ, ਅੱਜ ਤੋਂ ਬਾਅਦ ਕੈਂਚੀ ਕੇਸਾਂ ਨੂੰ ਨਾ ਲਾਈ। ਇਹ ਗੱਲ ਉੱਥੋਂ ਸ਼ੁਰੂ ਹੋ ਗਈ। ਉਦੋਂ ਬਾਅਦ ਬਾਬਰ ਨਸ਼ਾ ਕਰਦਾ ਹੈ, ਤੇਰਾ ਬੇੜਾ ਗਰਕ ਜਾਣਾ ਹੈ। ਮਹਾਰਾਜ ਜੀ ਜੇ ਨਸ਼ਾ ਛੱਡ ਦਿਆਂ, ਕਹਿੰਦੇ ਫਿਰ ਤੇਰੀਆਂ ਕੋਲਾਂ ਤਰ ਜਾਣਗੀਆਂ। ਜਿਸ ਦੇਸ਼ ਦਾ ਰਾਜਾ ਆਗੂ ਹੀ ਨਸ਼ੇੜੀ ਹੈ, ਉਹਦੀ ਪ੍ਰਜਾ ਨਸ਼ਾ ਮੁਕਤ ਕਿੱਥੋਂ ਹੋ ਸਕਦੀ? ਇਸ ਲਈ ਨਸ਼ਾ ਮਾੜਾ ਹੈ, ਭੰਗ ਵੀ ਮਾੜੀ ਹੈ, ਸ਼ਰਾਬ ਵੀ ਮਾੜੀ ਹੈ। ਮਹਾਰਾਜ ਜੀ ਨੇ ਫਿਰ ਬੇਬੇ ਨਾਨਕੀ ਆਖਿਆ, ਸੋ ਕਿਉਂ ਮੰਦਾ ਆਖੀਏ ਜਿਤ ਜੰਮੇ ਰਾਜਾਨ, ਔਰ ਸ਼ਬਦ ਕਹਿ ਦਿੱਤੇ, ਮਨ ਕਾ ਸੂਤਕ ਲੋਭ ਹੈ ਜਿਹਵਾ ਸੂਤਕ ਕੂੜ, ਅੱਖੀ ਸੂਤਕ ਵੇਖਣਾ ਪਰ ਤਿਰਿਆ, ਪਰ ਤਨ ਰੂਪ ਜਿਹਨੂੰ ਕਲਗੀਧਰ ਕਹਿੰਦੇ ਨੇ, ਸੁੱਧ ਜਬ ਤੇ ਹਮ ਧਰੀ ਬਚਨ ਗੁਰ ਦੇ ਹਮਾਰੇ, ਪੂਤ ਹੈ ਪ੍ਰਣ ਤੋਹੇ ਪ੍ਰਾਨ ਜਬ ਲੱਗ ਘਟ ਥਾਰੇ, ਨਿਜ ਨਾਰੀ ਕੇ ਸਾਥ ਨਿਹੋ ਤੁਮ ਨਿਤ ਬਡਈਓ, ਪਰ ਨਾਰੀ ਕੀ ਸੇਜ ਭੂਲ ਸੁਪਨੇ ਹੁ ਨਾ ਜਈਓ। ਤੇ ਭਾਈ ਗੁਰਦਾਸ ਜੀ ਕਹਿੰਦੇ, ਹਾਂ ਤਿਸ ਘੋਲ ਕਮਾਇਆ, ਪਰ ਨਾਰੀ ਦੇ ਨੇੜ ਨਾ ਜਾਵੇ, ਧੀਆਂ ਦੇ ਕਤਲ ਨਾ ਕਰੀ, ਭੈਣਾਂ ਨਾ ਫਰੇਬ ਨਾ ਕਰੀ, ਪਤਲੀ ਨੂੰ ਤਲਾਕ ਨਾ ਦੇਈ, ਮਾਂ ਨੂੰ ਰੋਲੀ ਨਾ, ਕਿਉਂਕਿ ਸੋ ਕਿਉਂ ਮੰਦਾ ਆਖੀਐ ਜਿਤ ਜੰਮੇ ਰਾਜਾ। ਗੁਰੂ ਨਾਨਕ ਦੇ ਕੇ ਗਏ। ਚੌਥੀ ਗੱਲ, ਮੁਰਦਾਰ ਕਿਸੇ ਵੀ ਕਿਸਮ ਦਾ ਹੈ, ਹੱਕ ਪਰਾਇਆ ਨਾਨਕਾ ਉਸ ਸੂਵਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਹੁਣ ਇੱਥੇ ਕਿਸੇ ਵੀ ਕਿਸਮ ਦਾ ਮੁਰਦਾਰ ਹੈ, ਮਹਾਰਾਜ ਜੀ ਕਹਿੰਦੇ ਨਾ ਖਾਈ। ਇਹ ਤੇ ਪਹਿਲੇ ਗੁਰੂ ਨਾਨਕ ਤੋਂ ਉੱਥੋਂ ਜੋ ਗੱਲ ਸ਼ੁਰੂ ਹੋ ਗਈ ਨਨਕਾਣਾ ਸਾਹਿਬ ਜੀ ਤੋਂ, ਔਰ ਸ਼ਬਦ ਗੁਰੂ ਦੀ ਗੱਲ ਕਰ ਦਿੱਤੀ। ਜਿੰਨਾ ਚਿਰ ਸ਼ਬਦ ਗੁਰੂ ਨਾਲ ਜੁੜ ਕੇ ਰਹੋਗੇ, ਤੁਹਾਡੀ ਹਰ ਮੈਦਾਨ ਫਤਿਹ ਹੋਏਗੀ। ਜਿੱਦਣ ਤੁਸੀਂ ਸ਼ਬਦ ਨੂੰ ਤਿਆਗ ਗਏ, ਉਦਣ ਕਲਯੁਗ ਦੁਬਾਰਾ ਆਉ, ਕੰਗਾਲੀ ਵੀ ਆਉ। ਆਓ ਗੁਰੂ ਨਾਨਕ ਦੇ ਨਕਸ਼ੇ ਕਦਮ ਚੱਲੋ, ਉਦੋਂ ਬਾਅਦ ਤੁਸੀਂ ਹੋਲਾ ਮਹੱਲਾ ਮਨਾ ਰਹੇ ਹੋ। ਕੁਝ ਲੋਕਾਂ ਨੇ ਸ਼ਾਤਰ ਦਿਮਾਗ ਕਹਿ ਲਓ, ਹੋਲੀ ਦੇ ਤਿਉਹਾਰ ਦਿੱਤੇ ਨੇ ਦੂਜਿਆਂ ਨੂੰ, ਜਿਨ੍ਹਾਂ ਨੂੰ ਨੀਵੀਂ ਜਾਤੀ ਦੇ ਆਖਿਆ ਜਾਂਦਾ, ਉਹਨਾਂ ਦੀ ਹੋਲੀ ਬਣਾ ਦਿੱਤੀ। ਕੀ ਕਰਨਾ ਹੈ? ਇੱਕ ਦੂਜੇ ਤੇ ਰੰਗ ਪਾਓ, ਇੱਕ ਦੂਜੇ ਤੇ ਚਿੱਕੜ ਸੁੱਟੋ, ਫਿਰ ਉਹ ਲੜਦੇ ਨੇ ਆਪਸ ਵਿੱਚ, ਤੀਜਾ ਬੰਦਾ ਉਹਨਾਂ ਦਾ ਤਮਾਸ਼ਾ ਵੇਖਦਾ। ਮਹਾਰਾਜ ਜੀ ਕਹਿੰਦੇ, ਦੂਜਿਆਂ ਨੂੰ ਦਲਿਤ ਆਖ ਕੇ, ਹੋਲੀ ਦੇ ਗਲਤ ਤਿਉਹਾਰ ਉਹਨਾਂ ਦੇ ਸਿਰ ਮੜ ਕੇ ਉਹਨਾਂ ਦਾ ਤਮਾਸ਼ਾ ਵੇਖਣ ਵਾਲਿਆ, ਇਨਹੀਂ ਕੋ ਸਰਦਾਰ ਬਣਾਊ, ਅੰਮ੍ਰਿਤ ਦੀ ਦਾਤ ਦਊ ਇਹਨੂੰ, ਇਹਨੂੰ ਸਿੰਘ ਬਣਾਊ, ਤੂੰ ਤੇ ਹੋਲੀ ਦਿੱਤੀ ਸੀ ਹੋਲਾ ਮਹੱਲਾ ਦਊ। ਫਿਰ ਕੀ ਹੋਊ? ਜਿਹੜੇ ਰੰਗ ਪਾ ਪਾ ਕੇ ਲੜਦੇ ਨੇ, ਇਹਨਾਂ ਨੂੰ ਅਸਲ ਲੜਾਈ ਸਿਖਾਊ, ਜ਼ੁਲਮ ਲਈ ਵੰਗਾਰ,
ਜ਼ਾਲਮ ਲਈ ਤਲਵਾਰ, ਮਜ਼ਲੂਮ ਲਈ ਪਹਿਰੇਦਾਰ। ਇਹ ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਸੈਫ ਸਰੋਹੀ ਸੈਥੀ ਜ਼ਹਿ ਹਮਾਰੇ ਪੀਰ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਚੜ੍ਹਦੀ ਕਲਾ ਦਾ ਪ੍ਰਤੀਕ ਹੋਲਾ ਮਹੱਲਾ ਬਖਸ਼ਿਆ। ਗੁਰਮੁਖੋ, ਚੜ੍ਹਦੀ ਕਲਾ ਚ ਫਿਰ ਉਹੀ ਹੋ ਸਕਦਾ ਜਿਹੜਾ ਪੰਜਾਂ ਕਕਾਰਾਂ ਦਾ ਧਾਰਨੀ, ਪੰਜ ਬਾਣੀਆਂ ਦਾ ਨਿਤ ਨੇਮੀ। ਆਓ ਹੋਲਾ ਮਹੱਲਾ ਮਨਾ ਰਹੇ ਹੋ, ਇਹ ਕੱਲਾ ਮਨਾਉਣ ਤੱਕ ਸੀਮਤ ਨਾ ਰਹਿ ਜਾਏ। ਊੜਾ ਤੇ ਜੂੜਾ, ਪੱਗ ਤੇ ਚੁੰਨੀ, ਬਾਣੀ ਤੇ ਬਾਣਾ, ਪੰਥ ਤੇ ਗ੍ਰੰਥ, ਸੇਵਾ ਤੇ ਸਿਮਰਨ, ਪੰਗਤ ਤੇ ਸੰਗਤ, ਔਰ ਕਲਮ ਤੇ ਕਿਰਪਾਨ, ਆ ਦੋ ਚੀਜ਼ਾਂ ਦਿੱਤੀਆਂ ਨੇ ਗੁਰੂ ਨੇ। ਇਹਨਾਂ ਦੋਵਾਂ ਦੇ ਵਿੱਚ ਨਿਪੁੰਨ ਹੋਣਾ, ਕਲਮ ਦੀ ਲੋੜ ਪਏ ਕਲਮ ਵੀ ਚਲਾ ਸਕਦੇ ਹੈ, ਕਿਰਪਾਨ ਦੀ ਲੋੜ ਪਏ ਤੇ ਕਿਰਪਾਨ ਵੀ ਚਲਾ ਸਕਦੇ ਹੈ। ਹਮੇਸ਼ਾ ਰਾਖੀ ਦੋ ਚੀਜ਼ਾਂ ਹੀ ਕਰਦੀਆਂ ਨੇ, ਕਲਮ ਤੇ ਕਿਰਪਾਨ ਜ਼ਰੂਰੀ ਹੈ। ਇਸ ਲਈ ਗੁਰੂ ਨੇ ਸਾਨੂੰ ਹੋਲਾ ਮਹੱਲਾ ਚੜ੍ਹਦੀ ਕਲਾ ਦਾ ਪ੍ਰਤੀਕ ਬਖਸ਼ਿਆ। ਆਓ ਗੁਰੂ ਦੇ ਦਿੱਤੇ ਅੰਮ੍ਰਿਤ ਨੂੰ ਛਕੋ। ਅੱਜ ਕਿਤੇ ਨਾ ਕਿਤੇ ਆਪਾਂ ਵੀ ਗਵਾਚਦੇ ਪਏ ਹਾਂ ਉਹ ਹੋਲੇ ਮਹੱਲੇ ਤੇ। ਉਹ ਪਤਾ ਨਹੀਂ ਉੱਥੇ ਕਈ ਤਰ੍ਹਾਂ ਦੇ ਰੰਗ ਸੁੱਟਣ ਲੱਗ ਗਏ ਤੇ ਜਿੱਦਾਂ ਬਾਕੀ ਹੋਲੀ ਖੇਡਦੇ ਨੇ, ਉਹ ਹੋਲੇ ਨੂੰ ਹੋਲੀ ਬਣਾਉਣ ਤੇ ਲੱਗੇ ਹੋਏ। ਜਿਹੜੇ ਰੰਗ ਦੀ ਗੁਰੂ ਗੱਲ ਕਰਦਾ ਹੈ ਨਾ, ਰਾਮ ਰੰਗ ਕਦੇ ਉਤਰ ਨਾ ਜਾਏ, ਇਹੋ ਮਨ ਸੁੰਦਰ ਆਪਣਾ, ਹਰ ਨਾਮ ਮਜੀਠੇ ਰੰਗਰੀ, ਉਹ ਰੰਗ ਕੋਈ ਹੋਰ ਹੈ। ਉਹ ਗੁਲਾਲ ਰੰਗ ਗੁਰੂ ਦਾ ਦਿੱਤਾ ਹੋਇਆ, ਉਹ ਬਖਸ਼ਿਸ਼ ਹੀ ਕੁਝ ਹੋਰ ਹੈ। ਇਸ ਲਈ ਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਦਾ ਪ੍ਰਤੀਕ ਹੋਲਾ ਮਹੱਲਾ, ਸ਼ਸਤਰ ਤੇ ਸ਼ਾਸਤਰ, ਇਹ ਦੋਵੇਂ ਚੀਜ਼ਾਂ ਨੂੰ ਪਿਆਰ ਚ ਸਿੱਖਣਾ, ਉਹਨੂੰ ਪਾਲਣਾ, ਇਹਨੂੰ ਆਪਣਾ ਫਰਜ਼ ਸਮਝਣਾ। ਗੁਰੂ ਨੇ ਦਾਤ ਦਿੱਤੀ ਹੋਈ, ਕਿਉਂਕਿ ਪਹਿਲਾ ਸਾਡਾ ਸਬਰ ਹੈ। ਜਬਰ ਕਰਨ ਵਾਲੇ ਨੂੰ ਅਸੀਂ ਕਹਿੰਦੇ ਹਾਂ, ਸਾਡੇ ਕੋਲ ਸਬਰ ਬੜਾ ਤਕੜਾ ਹੈ, ਤੇ ਜਦੋਂ ਕੋਈ ਸਾਡੇ ਸਬਰ ਨੂੰ ਕਮਜ਼ੋਰੀ ਸਮਝ ਲੈ ਤੇ ਫਿਰ ਸਾਨੂੰ ਜਬਰ ਦਾ ਮੁਕਾਬਲਾ, ਜਬੇ ਬਾਣ ਲੱਗਿਓ ਤਬੇ ਰੋਸ ਜਾਗਿਓ, ਉਹ ਜੰਗ ਦੇ ਮੈਦਾਨ ਵਿੱਚ ਜੂਝ ਕੇ ਦੇਣਾ ਆਉਂਦਾ ਹੈ। ਜਿੱਥੇ ਵਾਰ ਝੱਲਣੇ ਆਉਂਦੇ ਨੇ ਉੱਥੇ ਵਾਰ ਕਰਨੇ ਵੀ ਆਉਂਦੇ ਨੇ। ਆਓ ਹੋਲੇ ਮਹੱਲੇ ਤੇ 550 ਸਾਲ ਪ੍ਰਗਟ ਦਿਵਸ ਤੇ ਬੇਨਤੀ ਕਰਦਾ ਹੈ। 550 ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਦੇ ਨਕਸ਼ੇ ਕਦਮ ਚੱਲ ਕੇ ਕਲਯੁੱਗ ਨੂੰ ਦੂਰ ਕੀਤਾ ਗਿਆ, ਸਤਯੁੱਗ ਲਿਆਂਦਾ। ਅੱਜ ਵੀ ਦੂਰ ਕਰੀਏ, ਕਿਰਤ ਕਰੋ, ਵਿਹਲੇ ਨਾ ਬੈਠੋ, ਕਿਉਂਕਿ ਸਰਕਾਰਾਂ ਬਿਠਾਉਂਦੀਆਂ ਨੇ ਆਟਾ ਦਾਲ ਸਕੀਮਾਂ ਦੇ ਕੇ, ਨਹੀਂ ਚਾਹੀਦੇ। ਸਾਧਨ ਪੈਦਾ ਕਰਾਂਗੇ, ਨਸ਼ੇ ਦੇ ਕੇ, ਨਸ਼ੇ ਨਹੀਂ ਚਾਹੀਦੇ, ਐਜੂਕੇਸ਼ਨ ਲਵਾਂਗੇ, ਚੰਗੇ ਪੜ੍ਹਾ ਲਿਖਾਂਗੇ, ਹਰ ਪੱਖ ਤੋਂ ਸਿਆਣੇ ਹੋਵਾਂਗੇ। ਸਾਨੂੰ ਫਰੀ ਦੀਆਂ ਯਾਤਰਾਵਾਂ ਨਹੀਂ ਚਾਹੀਦੀਆਂ, ਅਸੀਂ ਵੰਡ ਕੇ ਛਕਣ ਵਾਲੇ। ਇਹ ਗੁਰੂ ਨੇ ਸਾਨੂੰ ਮਹਾਨ ਦਾਤ ਦਿੱਤੀ ਔਰ ਗੁਰੂ ਨਾਨਕ ਨੇ ਤੁਹਾਨੂੰ ਦਾਨੀ ਬਣਾਇਆ। ਇਸ ਲਈ ਇਹਨਾਂ ਦੇ ਝਾਂਸਿਆਂ ਵਿੱਚ ਭੁੱਲ ਕੇ ਵੀ ਨਾ ਆ ਜਾਣਾ। ਅਗਰ ਆਉਂਦੇ ਹੋ ਤੇ ਕਲਯੁੱਗ ਆਉਂਦਾ ਹੈ, ਨਿਕਲ ਜਾਂਦੇ ਹਾਂ ਤੇ ਸਤਯੁੱਗ ਆਉਂਦਾ ਹੈ। ਸਤਿਗੁਰ ਜੀ ਨੇ ਜਿੱਥੇ ਪਰਮੇਸ਼ਰ ਹੋਣਾ ਸਿਖਾਇਆ ਹੈ, ਉੱਥੇ ਸਤਯੁੱਗ ਲਿਆਉਣਾ ਵੀ ਸਿਖਾਇਆ। ਗੁਰੂ ਰਹਿਮਤ ਕਰੇ, ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਜਪਜੀ ਸਾਹਿਬ ਨੂੰ ਜ਼ਿੰਦਗੀ ਦਾ ਹਿੱਸਾ ਬਣਾਏ। ਆਸਾ ਦੀ ਵਾਰ ਤੁਹਾਡੇ ਘਰਾਂ ਚ ਗੂੰਜਣੀ ਚਾਹੀਦੀ ਹੈ, ਉਹ ਆਸਾ ਦੀ ਵਾਰ ਜਿਹੜੀ ਗੁਰੂ ਨਾਨਕ ਸਾਨੂੰ ਬਖਸ਼ਿਸ਼ ਕਰ ਗਏ। ਔਰ ਆਸਾ ਦੀ ਵਾਰ ਕਲਗੀਧਰ ਪਿਤਾ ਨੇ ਚਮਕੌਰ ਦੀ ਗੜੀ ਨੂੰ ਜਾਂਦਿਆਂ ਸਰਸਾ ਦੇ ਕੰਢੇ ਤੇ ਵੀ ਨਹੀਂ ਛੱਡੀ, ਆਪ ਲਾਈ ਮਹਾਰਾਜ ਜੀ, ਉਹ ਸਾਡੇ ਘਰਾਂ ਚ ਅੱਜ ਗੂੰਜਣੀ ਚਾਹੀਦੀ ਹੈ। ਵਾਹਿਗੁਰੂ ਕਿਰਪਾ ਕਰਨ, ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਜਿਹੜਾ ਨਾਮ ਗੁਰੂ ਪਰੋਸ ਕੇ ਦੇ ਗਿਆ ਹੈ। ਧੰਨ ਗੁਰੂ ਨਾਨਕ ਦੇਵ, ਸ਼ਬਦ ਰੂਪ 9 ਪਾਤਸ਼ਾਹੀਆਂ ਉਹਦੀਆਂ ਪਰਿਕਰਮਾ ਕਰਦੀਆਂ ਨੇ। 10 ਗੁਰੂ ਸਾਹਿਬਾਨਾਂ ਤੋਂ ਬਾਅਦ ਬਾਬਾ ਬੰਦਾ ਸਿੰਘ ਜੀ ਬਹਾਦਰ ਤੋਂ ਲੈ ਕੇ ਸ਼ਹੀਦ ਭਾਈ ਲਛਮਣ ਸਿੰਘ ਸਾਕਾ ਨਨਕਾਣਾ ਸਾਹਿਬ, ਸਿੱਖ ਘੋੜਿਆਂ ਦੀਆਂ ਕਾਠੀਆਂ ਤੇ ਰਹਿ ਪਰਿਕਰਮਾ ਛਬਦੀਆਂ ਨੇ। ਸਿੱਖ ਘੋੜਿਆਂ ਦੀਆਂ ਕਾਠੀਆਂ ਤੋਂ ਉਤਰ ਕੇ ਰਾਜ ਭਾਗ ਤੇ ਬੈਠੇ, ਸ਼ਬਦ ਨਹੀਂ ਵਿਸਰਿਆ। ਤੇ ਜੇ ਕਿਤੇ 1920 ਦੀ ਸ਼ਹੀਦੀ ਤੋਂ ਬਾਅਦ ਸ਼੍ਰੋਮਣੀ ਕਮੇਟੀ ਬਣੀ, ਭਾਵੇਂ ਅੱਜ ਸਾਡੇ ਕੋਲੇ ਨਹੀਂ ਰਹੀ, ਅਮਲੀ ਟੱਬਰ ਦੀ ਭੇਟ ਚੜ ਗਈ,
ਸਿਆਸੀ ਟੱਬਰ ਦੀ ਭੇਟ ਚੜ ਗਈ, ਵੱਖਰੀ ਗੱਲ। ਨਾ ਸਾਡੇ ਘਰ ਚ ਸ਼੍ਰੋਮਣੀ ਕਮੇਟੀ ਸਾਡੀ ਰਹੀ ਤੇ ਨਾ ਸਾਡੀ ਰਹਿਤ ਮਰਯਾਦਾ ਰਹੀ। ਉਹਦੇ ਵਿੱਚ ਵੀ ਲਿਖਿਆ ਹੋਇਆ ਸਿੱਖਾ ਕਲਯੁਗ ਦੂਰ ਕਰਨਾ ਏ, ਸਤਯੁਗ ਚ ਜਿਉਣਾ ਏ, ਜੰਮ ਦੇ ਬੱਚੇ ਨੂੰ ਗੁੜਤੀ ਨਾਮ ਦੀ ਦਈ, ਪੂਤਾ ਮਾਤਾ ਕੀ ਅਸੀਂ। ਵਿਆਹਣ ਯੋਗ ਹੋ ਗਏ ਨੇ, ਜਪਜੀ ਸਾਹਿਬ ਦਾ ਪਾਠ ਕਰੀ, ਪਰਿਕਰਮਾ ਬਾਣੀ ਦੀਆਂ ਕਰੀ। ਕੋਈ ਚੜ੍ਹਾਈ ਕਰ ਜਾਏ, ਮਤ ਮੈਂ ਪਿੱਛੇ ਕੋਈ ਰੋਵ ਸੀ, ਉੱਥੇ ਵੀ ਸਤਿਗੁਰਾਂ ਦੀ ਬਾਣੀ ਦਾ ਕੀਰਤਨ ਕਰੀ, ਬਾਣੀ ਪੜ੍ਹੀ। ਜਿਉਂਦੇ ਜੀ ਤੈਨੂੰ ਸੱਚ ਖੰਡ ਦੇ ਚੱਲੇ ਆ, ਕਿਉਂਕਿ ਭੁਲੇਖਾ ਨਾ ਰਹਿ ਜਾਏ, ਮਰ ਕੇ ਕਿੱਧਰ ਜਾਣਾ ਹੈ। ਜਿਉਂਦੇ ਜੀ ਸਾਰਾ ਕੁਝ ਦੱਸ ਦਿੰਦੇ, ਸਤਿਗੁਰ ਜੀ ਨੇ ਸਾਰਾ ਕੁਝ ਪਰੋਸ ਕੇ ਦਿੱਤਾ। ਆਓ ਅੱਜ ਉਸ ਦਾਤ ਨੂੰ ਆਪਣੇ ਘਰ ਵਿੱਚ ਬਹਾਲ ਕਰੀਏ। ਅੰਮ੍ਰਿਤ ਛਕੋ ਸਿੰਘ ਸੱਜੋ, ਬਾਣੀ ਬਾਣੇ ਦੇ ਧਾਰਨੀ ਬਣੋ। ਜਿਹੜੇ ਕਹਿੰਦੇ ਨੇ ਮਨ ਸੱਚਾ ਹੋਣਾ ਚਾਹੀਦਾ, ਮੈਂ ਬੇਨਤੀ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇੱਕ ਵਾਰ ਖੋਤੇ ਤੇ ਸ਼ੇਰ ਦੀ ਖੱਲ ਪਾ ਕੇ ਖੋਤਾ ਛੱਡ ਦਿੱਤਾ। ਬਹੁਤੇ ਲੋਕ ਖੋਤੇ ਨੂੰ ਸ਼ੇਰ ਸਮਝ ਕੇ ਅੰਦਰ ਵੜ ਗਏ, ਭੁਲੇਖੇ ਚ ਬੇਸਮਝ। ਜਿਹੜੇ ਸਿਆਣੇ ਸੀ ਉਹਨਾਂ ਖੋਤਾ ਕੁੱਟਿਆ, ਬਾਹਰ ਕੱਢਤਾ, ਤੇ ਜਿਹੜੇ ਉਤਰਾਂ ਦੇ ਸਨ ਉਹਨਾਂ ਨੇ ਹੱਸ ਕੇ ਟਾਈਮ ਪਾਸ ਕੀਤਾ। ਮਹਾਰਾਜ ਜੀ ਤਿੰਨਾਂ ਨੂੰ ਕਹਿਣ ਲੱਗੇ, ਇੱਕ ਤਾਂ ਇਸ ਖੋਤੇ ਦੀ ਤਰ੍ਹਾਂ ਭਵਿੱਖ ਚ ਗਲਤੀ ਨਾ ਕਰਿਓ, ਵੀ ਬਾਹਰੋਂ ਵੇਖਣ ਨੂੰ ਸਿੱਖ ਲੱਗਦੇ ਅੰਦਰੋਂ ਹੈ ਨਹੀਂ, ਜਬ ਇਹ ਗਹਿ ਵਿਪਰਨ ਕੀ ਰੀਤ, ਇਹ ਗਲਤੀ ਨਾ ਕਰਿਓ। ਦੂਜੀ ਗੱਲ, ਸਿਆਣੇ ਸਿੱਖਾਂ ਦੀ ਤਰ੍ਹਾਂ ਪੰਥ ਦੇ ਵਿਹੜੇ ਚ ਵੜੇ ਹੋਏ ਖੋਤੇ ਜ਼ਰੂਰ ਪਛਾਣ ਲਿਓ, ਸ਼ੇਰ ਦੀ ਖੱਲ ਪਾ ਕੇ ਫਿੱਟ ਕੀਤੇ ਹੋਏ, ਇਹਨਾਂ ਨੂੰ ਕੁੱਟ ਕੇ ਕੱਢਿਓ। ਅਣਜਾਣ ਬੰਦਿਆਂ ਦੀ ਤਰ੍ਹਾਂ ਖੋਤਿਆਂ ਨੂੰ ਸ਼ੇਰ ਸਮਝ ਕੇ ਕਿਤੇ ਅੰਦਰ ਨਾ ਵੜ ਜਾਇਆ ਜੇ, ਨਿਕਲੋ ਬਾਹਰ। ਅੱਜ ਖੋਤਿਆਂ ਤੇ ਸ਼ੇਰ ਦੀ ਖੱਲ ਪਾ ਕੇ ਗੁਰੂ ਪੰਥ ਦੇ ਵਿੱਚ ਫਿੱਟ ਕਰ ਦਿੱਤੇ ਨੇ। ਅਕਾਲੀ ਫੂਲਾ ਸਿੰਘ ਦੀ ਥਾਂ ਵੀ ਉਹ ਲੈ ਗਏ, ਔਰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਉਹ ਬਣਾਇਆ ਜਿਹੜਾ ਸੌਦੇ ਸਾਧ ਦਾ ਚੇਲਾ ਹੈ, ਤੇ ਦਿੱਲੀ ਕਮੇਟੀ ਦਾ ਉਹ ਬਣਾਇਆ ਜਿਹੜਾ RSS ਦਾ ਏਜੰਟ ਹੈ, ਉਹ ਬਣਾਇਆ ਹੈ। ਇਸ ਲਈ ਗੁਰਮੁਖੋ ਇਹ ਖੋਤੇ ਫਿੱਟ ਕੀਤੇ ਹੋਏ ਨੇ ਪੰਥਕ ਬਣਾ ਕੇ, ਪਛਾਣੋ ਇਹਨਾਂ ਨੂੰ, ਡਾਂਗ ਫੇਰ ਕੇ ਗੁਰੂ ਘਰਾਂ ਚੋਂ ਬਾਹਰ ਕੱਢੋ। ਜਿੰਨਾ ਚਿਰ ਕੱਢੋਗੇ ਨਹੀਂ, ਉਹਨਾਂ ਚਿਰ ਗੁਰੂ ਨਾਨਕ ਦਾ ਸ਼ਬਦ RSS ਨੇ ਪੂਰੀ ਦੁਨੀਆ ਨੂੰ ਦੱਸ ਦਿੱਤਾ, ਅਕੇਸਾ ਧਾਰੀ ਹਿੰਦੂ ਨੇ, ਤੇ ਸਿੱਖ ਪੂਰੇ ਭਾਰਤ ਵਿੱਚ ਨਹੀਂ ਦੱਸ ਸਕੇ ਅਸੀਂ ਸਿੱਖ ਹਾਂ, ਇਹ ਸਾਡੀ ਹਾਲਤ, ਔਰ ਇਹਨਾਂ ਲੋਕਾਂ ਨੇ ਬਣਾਈ। ਆਓ, ਕਥਾ ਕੀਰਤਨ ਸੁਣਾਉਣ ਵਾਲੇ ਬੜੇ ਨੇ, ਮੈਂ ਤੁਹਾਨੂੰ ਹੋਕਾ ਦੇਣ ਆਇਆ। ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦਾ, ਚਾਹੇ ਗੁਰਦੁਆਰੇ ਪੰਜਾਬ ਦੇ ਨੇ, ਚਾਹੇ ਹਰਿਆਣੇ ਦਿੱਲੀ ਕਸ਼ਮੀਰ ਦੇ ਨੇ, ਜਿੰਨਾ ਚਿਰ ਇਹਨਾਂ ਗੁਰਦੁਆਰਿਆਂ ਚ ਨਸ਼ੇੜੀ ਤੇ ਸਿਆਸੀ ਲੋਕ ਰਹਿਣਗੇ, ਉਹਨਾਂ ਚਿਰ ਭੁੱਲ ਜਾਓ ਕਿ ਕੋਈ ਸਿੱਖੀ ਦੀ ਕੋਈ ਗੱਲ ਵੱਡੇ ਪੱਧਰ ਤੇ ਚੱਲੂ, ਨਹੀਂ ਮੁਸ਼ਕਲ ਹੈ। ਔਰ ਇੱਕ ਬੰਨੇ 550 ਸਾਲ ਆਪਾਂ ਵੀ ਮਨਾ ਰਹੇ, ਇਹ ਵੀ ਮਨਾ ਰਹੇ ਹਾਂ, ਭਾਰਤੀ ਸਰਕਾਰ ਮਨਾ ਰਹੀ ਹੈ। ਉੱਥੇ ਬੇਈਮਾਨਾਂ ਨੇ ਕੀ ਕੀਤਾ, ਗੁਰਦੁਆਰਾ ਡਾਂਗ ਮਾਰ ਸਾਹਿਬ ਨੂੰ ਮੰਦਰ ਬਣਾਤਾ, ਮੰਦਰ ਬਣਾਤਾ, ਨਿਸ਼ਾਨ ਸਾਹਿਬ ਪੁੱਟ ਦਿੱਤਾ ਹੈ, ਗੁਰੂ ਸਾਹਿਬ ਦੇ ਸਰੂਪ ਚੁੱਕ ਕੇ ਸੜਕ ਚ ਰੱਖ ਦਿੱਤੇ। ਸਿੱਲੀਗੁੜੀ ਦੇ ਸਿੱਖ ਹਾਈ ਕੋਰਟ ਚ ਲਮਕੇ ਹੋਏ, ਹਾਈ ਕੋਰਟ ਚ, ਇਹ ਬੇਈਮਾਨ ਬਾਹਰੋਂ 550 ਸਾਲ ਮਨਾ ਰਹੇ ਨੇ, ਅੰਦਰੋਂ ਖੋਰਾ ਲਾਉਂਦੇ ਪਏ, ਇਹ ਅਸਲੀਅਤ ਹੈ। ਸੁੱਤੇ ਨਾ ਰਿਹਾ ਜੇ, ਜਾਗ ਜਾਇਓ। ਔਰ ਇਹਨਾਂ ਲੋਕਾਂ ਨੂੰ CBI ਵੀ ਛੱਡ ਰਹੀ ਹੈ, SIT ਵੀ ਛੱਡ ਰਹੀ ਹੈ, ਪਰ ਤੁਸੀਂ ਨਾ ਛੱਡਿਓ। ਇਹਨਾਂ ਦਾ ਇੱਕੋ ਹੀ ਹੱਲ ਹੈ, ਸਤਿਗੁਰੂ ਇਹਨਾਂ ਨੂੰ ਜਿਉਂਦੇ ਰੱਖੀ, ਸਾਨੂੰ ਅਕਲ ਬਖਸ਼ੀ। ਜਿੱਦਣ ਸ਼੍ਰੋਮਣੀ ਕਮੇਟੀ ਦੇ ਵਿੱਚ ਆਉਣਗੇ ਉਦਣ ਵੀ ਮਾਂਝਾਂਗੇ, ਜਿੱਦਣ ਸਿਆਸੀ ਤੌਰ ਤੇ ਆਏ ਉਦਣ ਵੀ ਮਾਂਝ ਕੇ ਰੱਖ ਦਿਆਂਗੇ। ਇੱਕੋ ਹੀ ਹੱਲ ਹੈ ਇਹਨਾਂ ਦਾ, ਹੋਰ ਕੋਈ ਹੱਲ ਨਹੀਂ। ਇਹਨਾਂ ਨੂੰ ਜਿਉਂਦੇ ਰੱਖੀ, ਸਾਨੂੰ ਅਕਲ ਬਖਸ਼ੀ, ਔਰ ਉਹ ਅਕਲ ਸਤਿਗੁਰਾਂ ਦੀ ਬਾਣੀ ਤੋਂ ਬਿਨਾਂ ਬਿਲਕੁਲ ਨਹੀਂ ਆਉਣੀ। ਵੱਧ ਤੋਂ ਵੱਧ ਸਿਮਰਨ ਕਰੋ, ਬਾਣੀ ਪੜ੍ਹੋ, ਚੜ੍ਹਦੀ ਕਲਾ ਚ ਰਹੋ, ਔਰ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ। ਅੱਜ ਤੁਹਾਡੇ ਬੱਚੇ 12ਵੀਂ ਤੋਂ ਵੱਧ ਨਹੀਂ ਜੀ ਪੜ੍ਹ ਰਹੇ,
12वीं तो ਵੱਦ ਬ੍ਰੇਕ ਲੱਗ ਗਈ ਕੀ ਕਰਦੇ ਕਹਿੰਦੇ ਆਈਲੈਟਸ ਕਰਦੇ ਚਾਰ ਨਿਆਣੇ ਜੰਮਣ ਵਾਲਾ ਇੱਕ ਤੇ ਆ ਗਿਆ ਜਿਹੜਾ ਇੱਕ ਸੀ ਉਹ ਕਹਿੰਦਾ ਮੈਂ ਤੇ ਇੱਥੇ ਰਹਿਣਾ ਨਹੀਂ ਜਹਾਜੇ ਚੜ ਜਾਣਾ ਉੱਥੇ ਜਵਾਨੀ ਰੋਲੂ ਇੱਥੇ ਬਜ਼ੁਰਗ ਰੋਲਣਗੇ ਉਹਨੇ ਔਲਾਦ ਤੋਂ ਜਾਂਦੇ ਰਹਿਣਾ ਇਹਨਾਂ ਇੱਥੋਂ ਆਪਣੇ ਖਾਨਦਾਨ ਤੋਂ ਜਾਂਦੇ ਰਹਿਣਾ ਇਹ ਅਸਲੀਅਤ ਹੈ ਇਸ ਲਈ ਇਹਨਾਂ ਬੱਚਿਆਂ ਨੂੰ IAS IPS PCS ਬਣਾਓ ਚੰਗੇ ਵਿਦਵਾਨ ਬਣਾਓ ਪ੍ਰਚਾਰਕ ਸਾਂਭੋ ਪ੍ਰਚਾਰਕ ਆਪਣੀ ਜ਼ਿੰਮੇਵਾਰੀ ਸਮਝਣ RSS ਨੇ ਆਪਣਾ ਪ੍ਰਚਾਰਕ ਪ੍ਰਧਾਨ ਮੰਤਰੀ ਬਣਾ ਤਾ ਅਸੀਂ ਆਪਣੇ ਪ੍ਰਚਾਰਕਾਂ ਨੂੰ ਕੀ ਦਿੱਤਾ ਇਸ ਲਈ ਨੁਕਤੇ ਜਿਹੜੇ ਨੇ ਧਿਆਨ ਯੋਗ ਨੇ ਗੁਰੂ ਰਹਿਮਤ ਕਿਰਪਾ ਬਖਸ਼ਿਸ਼ ਕਰੇ ਤੇ ਪ੍ਰਚਾਰਕ ਵੀ ਕਥਾ ਕੀਰਤਨ ਨੂੰ ਰੋਜੀ ਰੋਟੀ ਨਾ ਬਣਾ ਕੇ ਰੱਖੇ ਮੈਨੂੰ ਖਿਮਾ ਕਰਦੇ ਆ ਜੀ ਅੱਜ ਸਾਡਾ ਕਥਾ ਕੀਰਤਨ ਜਾਂ ਤਾਂ ਕਲਾਕਾਰੀ ਹੈ ਜਾਂ ਰੋਜੀ ਰੋਟੀ ਹੈ ਉਦੋਂ ਅੱਗੇ ਕੁਛ ਨਹੀਂ ਮੈਨੂੰ ਖਿਮਾ ਕਰਿਆ ਜੀ ਪ੍ਰਚਾਰਕ ਵੀ ਫਿਰ ਵਾਕਈ ਗੁਰੂ ਨਾਨਕ ਸਾਹਿਬ ਵਰਗਾ ਪ੍ਰਚਾਰਕ ਬਣੇ ਭਾਈ ਮਰਦਾਨਾ ਜੀ ਵਰਗਾ ਬਣੇ ਭਾਈ ਗੁਰਦਾਸ ਬਾਬਾ ਬੁੱਢਾ ਜੀ ਬਾਬਾ ਜੱਸਾ ਸਿੰਘ ਆਲੂ ਵਾਲੀਏ ਵਰਗਾ ਬਣੇ ਵਾਹਿਗੁਰੂ ਕਿਰਪਾ ਕਰੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਸਾਨੂੰ ਸੋਝੀ ਬਖਸ਼ੇ ਅਸੀਂ ਆਪਣੇ ਗੁਰੂ ਘਰਾਂ ਦੀ ਪਹਿਰੇਦਾਰੀ ਕਰੀਏ ਜਿਹੜਾ ਗੁਰੂ ਘਰ ਮਾਨਵਤਾ ਦਾ ਫਿਊਚਰ ਹੈ ਔਰ ਅੱਜ ਵੀ ਸਾਨੂੰ ਮਾਣ ਹੈ ਪਿਛਲੇ ਦਿਨੀ ਕਸ਼ਮੀਰ ਤੇ ਕਈ ਕੁਛ ਵਾਪਰਿਆ ਜਿਹੜੇ ਸਿੱਖ ਹਿੰਦੂਆਂ ਦੀਆਂ ਬੱਚੀਆਂ ਛਡਾ ਕੇ ਲਿਆਉਂਦੇ ਰਹੇ ਉਹਨਾਂ ਸਿੱਖਾਂ ਨੇ ਮੁਸਲਮਾਨਾਂ ਦੀਆਂ ਬੱਚੀਆਂ ਵੀ ਬਚਾਈਆਂ ਜਿਹੜੇ ਕੇਦਾਰਨਾਥ ਤੇ ਜਾ ਕੇ ਲੰਗਰ ਲਾਉਂਦੇ ਰਹੇ ਔਰ ਉਹਨਾਂ ਨੇ ਜਾ ਕੇ ਕਸ਼ਮੀਰ ਵਿੱਚ ਵੀ ਲੰਗਰ ਲਾਏ ਨਿਊਜ਼ੀਲੈਂਡ ਵਿੱਚ ਘਟਨਾ ਵਾਪਰੀ ਅੱਜ ਨਿਊਜ਼ੀਲੈਂਡ ਦੀ ਸਿੱਖ ਸੰਗਤ ਸੁਪਰੀਮ ਸੁਸਾਇਟੀ ਉਹ ਸਾਰੇ ਵੀਰ ਅੱਜ ਵੀ ਉਹਨਾਂ ਦੀ ਸੇਵਾ 'ਚ ਲੱਗੇ ਹੋਏ ਗੁਰਮੁਖੋ ਇਹ ਗੁਰੂ ਨਾਨਕ ਨੇ ਕਿਰਪਾ ਕੀਤੀ ਖਾਲਸਾ ਵਾਲੇ ਵੀਰ ਜਿੱਥੇ ਮਰਜ਼ੀ ਪਹੁੰਚ ਜਾਂਦੇ ਇਹ ਦਾਤ ਗੁਰੂ ਨੇ ਬਖਸ਼ੀ ਔਰ ਇੱਕ ਲੇਖ ਲਿਖਿਆ ਭਾਈ ਵੀਰ ਸਿੰਘ ਸਦਨ ਦਿੱਲੀ ਤੋਂ ਉਹਨਾਂ ਨੇ ਇੱਕ ਦਿਨ ਕਿਉਂਕਿ ਮੈਂ ਖਾਲਸਾ ਸਮਾਚਾਰ ਲਾਇਆ ਹੋਇਆ ਅਸੀਂ ਭਾਈ ਵੀਰ ਸਿੰਘ ਹੋਣਾ ਦੀ ਉਮਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਵਰਸਾਏ ਹੋਏ ਬਖਸ਼ਿਸ਼ ਹੋਈ ਉਹਨਾਂ ਨੇ ਇੱਕ ਲੇਖ ਲਿਖਿਆ ਜੀ ਤੁਹਾਡੇ ਲੰਗਰ ਤੋਂ ਕਹਿੰਦੇ ਅਮਰੀਕਾ ਦੇ ਵਿੱਚ ਇੱਕ ਕਾਲੀ ਬੀਬੀ ਤੇ ਕੇਸ ਪੈ ਗਿਆ ਚੋਰੀ ਦਾ ਚੋਰੀ ਕੀ ਕੀਤਾ ਇੱਕ ਬ੍ਰੈਡ ਸਟੋਰ ਵਿੱਚੋਂ ਚੁੱਕਿਆ ਕਿਉਂ ਕਹਿੰਦੇ ਭੁੱਖ ਲੱਗੀ ਸੀ ਜਾਨ ਨਿਕਲ ਰਹੀ ਸੀ ਪੈਸੇ ਹੈ ਹੀ ਨਹੀਂ ਸਨ ਇਸ ਲਈ ਚੋਰੀ ਤੋਂ ਬਿਨਾਂ ਚਾਰਾ ਕੋਈ ਨਹੀਂ ਸੀ ਮੈਂ ਜਾਨ ਬਚਾਉਣ ਲਈ ਬ੍ਰੈਡ ਚੋਰੀ ਕੀਤੇ ਨੇ ਜੱਜ ਕਹਿਣ ਲੱਗੇ ਪਿੱਛੇ ਤੂੰ ਕਦੇ ਚੋਰੀ ਨਹੀਂ ਕੀਤੀ ਇਹ ਪਹਿਲੀ ਗਲਤੀ ਹੈ ਤੇਰੀ ਇਹ ਗੁਨਾਹ ਨਹੀਂ ਮੈਂ ਤੈਨੂੰ ਛੱਡ ਰਹੀ ਹਾਂ ਫਿਕਰ ਨਾ ਕਰ ਅੱਗੇ ਤੂੰ ਕਦੇ ਇੱਦਾਂ ਨਹੀਂ ਕੀਤਾ ਪਰ ਨਾਰ ਇੱਕ ਤੈਨੂੰ ਵਾਰਨਿੰਗ ਦਿੰਦੀ ਆ ਅੱਗੇ ਤੋਂ ਚੋਰੀ ਨਾ ਕਰੀ ਜਿੱਥੇ ਵਾਰਨਿੰਗ ਦਿੰਦੀ ਆ ਉੱਥੇ ਇੱਕ ਤੈਨੂੰ ਨੁਕਤਾ ਵੀ ਦੇਨੀ ਅੱਗੇ ਤੋਂ ਭੁੱਖ ਲੱਗੇ ਪੈਸੇ ਨਾ ਹੋਣ ਜਾਨ ਨਿਕਲਦੀ ਹੋਵੇ ਚੋਰੀ ਨਾ ਕਰੀ ਚੋਰੀ ਕਰਨ ਦੀ ਬਜਾਏ ਗੁਰੂ ਨਾਨਕ ਦੇ ਘਰ ਲੰਗਰ ਵਿੱਚ ਚਲੀ ਜਾਈ ਗੁਰਦੁਆਰੇ 'ਚ ਉੱਥੇ ਤੈਨੂੰ ਲੰਗਰ ਫ੍ਰੀ ਮਿਲ ਜਾਊ ਔਰ ਜਿੱਦਣ ਮੈਨੂੰ ਛੁੱਟੀ ਹੁੰਦੀ ਹੈ ਮੈਂ ਲੰਗਰ 'ਚ ਸੇਵਾ ਕਰਕੇ ਆਉਣੀ ਹੈ ਔਰ ਲੰਗਰ 'ਚ ਛੱਕ ਕੇ ਵੀ ਆਉਣੀ ਹੈ ਅਤੇ ਪੈਸੇ ਵੀ ਪਾ ਕੇ ਆਉਣੀ ਉਹ ਬੀਬੀ ਗੋਰੀ ਜੱਜ ਆਖਦੀ ਇਹ ਤੁਹਾਡੇ ਲੰਗਰ ਦੀ ਗੱਲ ਅੱਜ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਿੱਖ ਉਹਨੂੰ ਜਿਉਂਦਾ ਰੱਖਦੇ ਨੇ ਪਰ ਇੱਕ ਖਿਆਲ ਕਰਿਆ ਜੀ ਸਾਰਾ ਜ਼ੋਰ ਇਕੱਲਾ ਲੰਗਰ 'ਤੇ ਹੀ ਨਾ ਲਾ ਦਿਆ ਜੀ ਐਜੂਕੇਸ਼ਨ ਵੀ ਚਾਹੀਦੀ ਮੈਡੀਕਲ ਵੀ ਚਾਹੀਦਾ ਸਾਧਨ ਵੀ ਚਾਹੀਦੇ ਨੇ ਪੈਦਾ ਕਰਕੇ ਦੇਣੇ ਇੱਕ ਮੈਂ ਵੀਰਾਂ ਨੂੰ ਬੇਨਤੀ ਕਰਾਂਗਾ ਪ੍ਰਬੰਧਕਾਂ ਨੂੰ ਚੰਗੀ ਲੱਗੇ ਤੇ ਜ਼ਰੂਰ ਮੰਨ ਲਿਆ ਜਦੋਂ ਤੁਸੀਂ ਸਾਡੇ ਲਈ ਚਾਰ ਸ਼ਬਦ ਕਹਿ ਦਿੰਦੇ ਹੋ ਨਾ ਭਾਈ ਸਾਹਿਬ ਜੀ ਆਏ ਸਭ ਤੋਂ ਵੱਡਾ ਸਨਮਾਨ ਹੋ ਜਦੋਂ ਤੁਸੀਂ ਸਾਨੂੰ ਬੁਲਾ ਲਿਆ ਸਭ ਤੋਂ ਵੱਡਾ ਸਨਮਾਨ ਹੈ ਤੇ ਬੇਨਤੀ ਕਰਾਂਗਾ ਕਿ ਜਿਹੜੇ ਪੈਸੇ ਤੁਸੀਂ ਇਹਨਾਂ ਸਰੋਪਿਆਂ 'ਤੇ ਖਰਚਦੇ ਹੋ ਸ਼ੀਲਡਾਂ 'ਤੇ ਖਰਚਦੇ ਹੋ ਡੱਬਿਆਂ 'ਤੇ ਖਰਚਦੇ ਹੋ ਇਹ ਸਾਰੇ ਦੇ ਸਾਰੇ ਪੈਸੇ ਬਚਾਓ ਇਹਨਾਂ ਪੈਸਿਆਂ ਨੂੰ ਸੇਫ ਕਰੋ ਹੋਰ ਇਕੱਠੇ ਕਰੋ
ਆ ਜਿੰਨੀ ਸੰਗਤ ਆਈ ਹੈ ਨਾ ਇਹ ਸਾਲ, ਇਹਨਾਂ ਨੂੰ ਪੁੱਛਿਆ ਕਰੋ ਤੁਹਾਡੇ ਚ ਲੋੜਵੰਦ ਪਰਿਵਾਰ ਕਿਹੜੇ, ਜਿਨ੍ਹਾਂ ਦੇ ਬੱਚੇ 80% ਨੰਬਰ ਲਿਆਉਂਦੇ ਨੇ, ISPCS ਦੇ ਕੋਰਸ ਕਰ ਸਕਦੇ ਨੇ, ਉਹਨਾਂ ਕੋਲ ਪੈਸੇ ਹੈ ਨਹੀਂ, ਅਸੀਂ ਜਿਹੜੇ ਪੈਸੇ ਇਹਨਾਂ ਲੱਡੂਆਂ ਦੇ ਡੱਬਿਆਂ ਤੇ, ਰਮਾਲਿਆਂ ਤੇ, ਸਰੋਪਿਆਂ ਤੇ, ਸ਼ੀਲਡਾਂ ਤੇ ਬਰਬਾਦ ਕਰਦੇ ਹਾਂ, ਇਹਨਾਂ ਬੱਚਿਆਂ ਦੀ ਫੀਸ ਭਰਾਂਗੇ, ਅਗਲੇ ਸਾਲ 10 IAS ਇੱਥੇ ਖੜੇ ਹੋਣ। ਅੰਮ੍ਰਿਤਧਾਰੀ ਪੰਜ ਬਾਣੀਆਂ ਦੇ ਨਿਤਨੇਮੀ, ਔਰ ਜਿੱਦਣ ਉਹ ਕੁਰਸੀ ਤੇ ਬੈਠਣ, ਇੱਕ ਹਿੰਦੂ, ਇੱਕ ਮੁਸਲਿਮ, ਇੱਕ ਈਸਾਈ, ਬੜੇ ਮਾਣ ਨਾਲ ਕਹੇ ਅੱਜ ਮੈਂ ਸਰਬੱਤ ਦਾ ਭਲਾ ਮੰਗਣ ਵਾਲੇ IAS ਨੂੰ ਮਿਲ ਕੇ ਆਇਆ, IPS ਨੂੰ ਮਿਲ ਕੇ ਆਇਆ, PCS ਨੂੰ ਮਿਲ ਕੇ ਆਇਆ, ਕਿਉਂਕਿ ਗੁਰੂ ਨਾਨਕ ਦਾ ਘਰ ਹੈ। ਗੁਰਮੁਖੋ, ਹਿੰਦੂ ਬੇਸ਼ੱਕ ਆਖੇ ਮੈਂ ਨਹੀਂ ਮੰਨਦਾ ਗੁਰੂ ਨਾਨਕ ਨੂੰ, ਮੁਸਲਮਾਨ ਆਖੇ, ਈਸਾਈ, ਜੈਨੀ, ਪਾਰਸੀ ਆਖੇ ਮੇਰੇ ਨਹੀਂ, ਗੁਰੂ ਨਾਨਕ ਨੂੰ ਪੁੱਛੋ ਸਤਿਗੁਰੂ ਤੁਸੀਂ, ਕਹਿੰਦੇ ਸਾਰੇ ਮੇਰੇ ਨੇ, ਮੈਂ ਇਹਨਾਂ ਦਾ। ਔਰ ਇਹ ਗੱਲ ਇਮਰਾਨ ਖਾਨ ਦੇ ਜੇਨ ਚ ਵੀ ਆਈ, ਉਹ ਕਹਿੰਦਾ ਪਾਕਿਸਤਾਨ ਵੀ ਗੁਰੂ ਨਾਨਕ ਦਾ ਹੈ, ਹਿੰਦੁਸਤਾਨ ਵੀ ਗੁਰੂ ਨਾਨਕ ਦਾ, ਜੰਗ ਕਿਹਦੇ ਨਾਲ ਕਰੀਏ, ਜੰਗ ਕਿਹਦੇ ਨਾਲ ਕਰੀਏ, ਸਿਰ ਫਿਰੇ ਕਿਤੇ ਵੀ ਹੋ ਸਕਦੇ ਨੇ, ਪਰ ਸਾਰੇ ਸਿਰ ਫਿਰੇ ਨਹੀਂ ਹੁੰਦੇ। ਵਾਹਿਗੁਰੂ ਕਿਰਪਾ ਕਰਨ, ਆਓ ਗੁਰੂ ਨਾਨਕ ਦੇ ਨਕਸ਼ੇ ਕਦਮ ਚੱਲਦਿਆਂ, ਜਿੱਥੇ ਆਪਣੇ ਆਪ ਨੂੰ ਗੁਰੂ ਦੇ ਰੰਗ ਚ ਰੰਗਣਾ ਹੈ, ਉੱਥੇ ਪਹਿਰੇਦਾਰੀ ਕਰਿਆ ਜੇ, ਗੁਰੂ ਘਰ ਦਾ ਕੀਰਤਨੀਆ, ਸਿੱਖ ਸਦਭਾਵਨਾ ਦਲ ਦਾ ਸੇਵਾਦਾਰ ਹੋਣ ਨਾਤੇ ਬੇਨਤੀ ਕਰਕੇ ਚੱਲਿਆ 1920 ਤੇ 2020। ਆ 2020 ਤੱਕ ਜਾਂਦਿਆਂ ਅੱਜ ਵਾਲੇ ਮੰਤਾਂ ਤੋਂ ਗੁਰਦੁਆਰੇ ਛਡਾਉਣੇ ਨੇ, ਤੁਹਾਡਾ ਸਾਥ ਚਾਹੀਦਾ ਹੈ, ਇੱਕ ਇੱਕ ਨਗਰ ਚੋਂ ਇੱਕ ਇੱਕ ਨੌਜਵਾਨ ਚਾਹੀਦਾ ਸਾਨੂੰ, ਤਾਂ ਕਿ ਇਹਨਾਂ ਮੰਤਾਂ ਤੋਂ ਗੁਰਦੁਆਰੇ ਛਡਾਏ ਜਾ ਸਕਣ, ਜਿਨ੍ਹਾਂ ਨੇ ਅੱਜ ਸਾਡਾ ਸਾਰਾ ਕੁਝ ਦਾਅ ਤੇ ਲਾਇਆ ਹੋਇਆ। ਵਾਹਿਗੁਰੂ ਕਿਰਪਾ ਕਰਨ, ਅਸੀਸ ਬਖਸ਼ੇ। ਔਰ ਮੈਨੂੰ ਹੁਕਮ ਹੋਇਆ ਸੀ ਜੀ, ਸ਼ਬਦ ਸੁਣਾ ਦਿਓ, ਕੁੱਤਾ ਰਾਜ ਬਹਾਲੀਐ ਫਿਰ ਚੱਕੀ ਚੱਟੈ। ਤੇ ਗੁਰਮੁਖੋ ਇਹ ਵੀ ਧਿਆਨ ਰੱਖਿਆ ਕਰੋ, ਪੀਏ ਬੈਠ ਕਿਵੇਂ ਜਾਂਦਾ ਹੈ ਉੱਥੇ ਜਾ ਕੇ, ਔਰ ਇਹਨੂੰ ਰੋਕਣ ਦਾ ਤਰੀਕਾ ਕੀ, ਇਹ ਵੀ ਧਿਆਨ ਚ ਰੱਖਿਆ ਜੇ। ਸਤਿਗੁਰੂ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਪ੍ਰਬੰਧਕ ਵੀਰਾਂ ਦਾ, ਸਮੁੱਚੀ ਸੁਸਾਇਟੀ ਦਾ, ਰਿਣੀ ਆ ਜਿਨ੍ਹਾਂ ਭਾਈ ਲਛਮਣ ਸਿੰਘ ਦੇ ਵਾਰਸ ਹੋਣ ਦਾ ਸਬੂਤ ਦਿੱਤਾ ਹੈ, ਕਿਉਂਕਿ ਬਹੁਤੇ ਤਾਂ ਮੇਰਾ ਨਾਂ ਸੁਣ ਕੇ ਦੌੜ ਜਾਂਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਇਹਨੇ ਹਜ਼ੂਰੀ ਚਮਲੀ ਨੂੰ ਅਮਲੀ ਕਹਿਣਾ, ਅਸੀਂ ਫਕਰੇ ਕੌਮ ਕਹਿਣਾ, ਅਸੀਂ ਫਕਰੇ ਕੌਮ ਕਹਿਣਾ, ਇਹਨੇ ਪੰਥ ਦਾ ਗਦਾ ਰੱਖਣਾ, ਅਸੀਂ ਗੁਰੂ ਦੀ ਹਜ਼ੂਰੀ ਚ ਕੁਫਰ ਤੋਲਣਾ, ਇਹਨੇ ਸੱਚੀ ਗੱਲ ਕਹਿ ਦੇਣੀ, ਇਸ ਲਈ ਇਹਨੂੰ ਆਉਣ ਨਹੀਂ ਦੇਣਾ। ਵਾਹਿਗੁਰੂ ਕਿਰਪਾ ਕਰੇ, ਮੇਰੀ ਕੋਈ ਨਿੱਜੀ ਨਿਰੰਜਿਸ਼ ਨਹੀਂ ਕਿਸੇ ਨਾਲ, ਨਰੈਣੂ ਸੋਚ ਨੂੰ ਖਤਮ ਕਰਨਾ ਹੈ। ਤੇ ਆ ਹਰਿਆਣੇ ਵਿੱਚ ਬਹੁਤਿਆਂ ਨੂੰ ਅਜੇ ਤੱਕ ਨਹੀਂ ਪਤਾ, 2015 ਚ ਇਹਨਾਂ ਮੇਰੀ ਜੀਂਦ ਬਦਲੀ ਕੀਤੀ ਸੀ, ਤੇ 2016 ਵਿੱਚ ਮੈਨੂੰ ਵਿਹਲਾ ਕਰ ਦਿੱਤਾ ਸੀ, 31 ਮਾਰਚ ਨੂੰ ਦਰਬਾਰ ਸਾਹਿਬ ਤੋਂ ਕੱਢ ਦਿੱਤਾ। ਕਾਰਨ, ਇਹਨਾਂ ਦੇ ਬੰਦਿਆਂ ਨੇ, ਸ਼੍ਰੋਮਣੀ ਕਮੇਟੀ ਦਿਆਂ ਨੇ ਗੁਰਦੁਆਰੇ 'ਚ ਸ਼ਰਾਬ ਪੀ ਕੇ ਗੁਰੂ ਗ੍ਰੰਥ ਸਾਹਿਬ 'ਤੇ ਉਲਟੀਆਂ ਕੀਤੀਆਂ ਸੀ, ਉਹ ਸਰੂਪ ਅਜੇ ਤੱਕ ਨਹੀਂ ਲੱਭਾ। ਇਹ ਗੱਲ ਮੈਂ ਤੁਹਾਨੂੰ ਕਿਉਂ ਦੱਸੀ, ਇਹਦੇ ਬਦਲੇ 3 ਵਾਰੀ ਥਾਣੇ ਖੜਿਆ, ਉਦੋਂ ਬਾਅਦ ਦਰਬਾਰ ਸਾਹਿਬ 'ਚੋਂ ਕੱਢ ਦਿੱਤਾ। ਪਰ ਮੈਂ ਤੁਹਾਨੂੰ ਯਕੀਨ ਦਿਵਾਉਂਦਾ, ਇਹ ਦਰਬਾਰ ਸਾਹਿਬ 'ਚੋਂ ਕੱਢ ਸਕਦੇ ਨੇ, ਪਰ ਮੇਰੇ ਅੰਦਰੋਂ ਦਰਬਾਰ ਸਾਹਿਬ ਨਹੀਂ ਨਿਕਲਿਆ, ਨਾ ਇਹ ਨਿਕਲਣਾ ਹੈ। ਜਿੰਨਾ ਚਿਰ ਜਿਉਂਦੇ ਆ, ਮਰ ਵੀ ਗਏ, ਸਾਡੀਆਂ ਆਤਮਾਵਾਂ ਉੱਥੇ ਪਰਿਕਰਮਾ ਕਰਨਗੀਆਂ, ਉੱਥੋਂ ਜਾ ਨਹੀਂ ਸਕਦੀਆਂ ਕਿਤੇ, ਔਰ ਗੁਰੂ ਵੀ ਸਾਨੂੰ ਕਦੇ ਆਪਣੇ ਤੋਂ ਦੂਰ ਨਹੀਂ ਕਰ ਸਕਦਾ, ਸਾਨੂੰ ਗੁਰੂ 'ਤੇ ਭਰੋਸਾ ਹੈ। ਅਤੇ ਯਤਨ ਕਰਿਓ, ਅਸੀਸ ਬਖਸ਼ਿਓ, ਗੁਰੂ ਗ੍ਰੰਥ ਸਾਹਿਬ ਜੀ ਕਰਕੇ ਸਾਨੂੰ ਕੱਢਿਆ ਹੈ, ਅਤੇ ਗੁਰੂ ਗ੍ਰੰਥ ਸਾਹਿਬ ਜੀ ਕਰਕੇ ਇਸ ਟੱਬਰ ਨੂੰ ਕੱਢ ਕੇ ਛੱਡਣਾ ਹੈ, ਜਿਨ੍ਹਾਂ ਨੇ ਗੁਰਮਤ ਦੀਆਂ ਧੱਜੀਆਂ ਉਡਾਈਆਂ ਹੋਈਆਂ। ਸਤਿਗੁਰੂ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ, ਇਹ ਪਿਆਰ ਦਿੰਦੇ ਰਿਹਾ ਜੇ, ਹਰਿਆਣੇ ਵਾਲੇ ਸਿੱਖਾਂ ਦਾ ਰਿਣੀ ਆ, ਜਿਹੜੇ ਤੁਸੀਂ ਹੱਥਾਂ 'ਤੇ ਚੁੱਕਦੇ ਹੋ, ਪਿਆਰ ਦਿੰਦੇ ਹੋ, ਅਤੇ ਗੁਰੂ ਕਿਰਪਾ ਕਰੇ ਤੁਹਾਡੇ ਪਿਆਰ ਨੂੰ ਅਸੀਂ ਹਮੇਸ਼ਾ ਚੜ੍ਹਦੀ ਕਲਾ ਦੇ ਨਾਲ ਆਬਾਦ ਰੱਖਾਂਗੇ, ਤੁਹਾਨੂੰ ਕਦੇ ਨਿਰਾਸ਼ਾਜਨਕ ਨਹੀਂ ਹੋਣ ਦੇਵਾਂਗੇ, ਵੀ ਸਾਡੇ ਕਰਕੇ ਤੁਹਾਨੂੰ ਕਦੇ ਨਿਰਾਸ਼ਾ ਆਏ। ਗੁਰੂ 'ਤੇ ਆਸ ਭਰੋਸਾ, ਤੁਹਾਡੇ ਪਿਆਰ ਸਦਕਾ ਇਹ ਮਾਣ ਕਰਕੇ ਕਹਿੰਦੇ ਹਾਂ, ਡੰਡੋਤ ਬੰਦਨ ਅਨਕਬਾਰ, ਸਰਬ ਕਲਾ ਸਮਰੱਥ ਡੋਲਣ 'ਤੇ, ਰੱਖੋ ਪ੍ਰਭੂ
नानक देकर हथ आओ दो मिनटां च संपूर्णता कर दिया। एक वरी सारे आखो सतनाम श्री वाहिगुरु। कुत्ता राज बहाली है, कुत्ता राज बहाली है, कुत्ता राज बहाली फिर चक्की चट्टे, फिर चक्की चट्टे, फिर चक्की चट्टे, फिर चक्की चट्टे, कुत्ता राज बहाली है, कुत्ता राज बहाली है, सब पे दूध पिया लिए, वेह मुखो सत्ते, वेह मुखो सत्ते, कुत्ता राज बहाली है, कुत्ता राज बहाली है, पत्थर पानी रखी है, मन हट ना कटे, मन हट ना कटे, जो चंदन पर हरे, हर के पलटे, हर के पलटे, कुत्ता राज बहाली है, कुत्ता राज बहाली है, त्यों निंदक पर निंद हूँ, हट भूल ना हटे, हट भूल ना हटे, अपन हती अपनी चढ़ आप उपटे, चढ़ आप उपटे, कुत्ता राज बहाली है, कुत्ता राज बहाली है, फिर चक्की चट्टे, फिर चक्की चट्टे, फिर चक्की चट्टे, फिर चक्की चट्टे, कुत्ता राज बहाली है, कुत्ता राज बहाली है, कुत्ता राज बहाली है, वाहे गुरु। हर हर चंदो एक है बिब विचार कश नाहे, जलते उपज तरंग ज्यो जल ही बिखे समाहे, कितों उपजे कह रहे कम समावे, जीजल सब खस्म के कौन की मुखबा, कहन ध्यान सुन नित से पग सुहा, अगम गुच्छ साहिबो लव न लव सच, पूरे कुरे उपदेशिया नानक सुनावे सच, पूरे कुरे उपदेशिया नानक सुनावे, कितों उपजे कह रहे कम समावे, जी जन सब खसम के कौन कीमत पावे, कहन ध्यान सुन नित से भक्त सुहावे, अगम गुचर साहिबो दूसर लवे न लावे, सच पूरे गुर उपदेसिया नानक सुनावे। बेअंत फुलां दी खिमा आओ साढ़े पांच सौ साल दिवस और होला महला समर्पित होंदिया कलगी धर दे पुत्रो धीओ अमृत धारी होके जियो, मेरा सिखी स्वरूप मेरा असली रूप, आओ धन गुरु गोबिंद सिंह साहब दे वारस होने का माण हासिल करिए। बेअंत वधाइयां शुक्र गुरु ग्रंथ साहिब जी दा, धनवाद संगत दा, समुचे प्रबंधक वीरां दा, वाहिगुरु जी का खालसा, वाहिगुरु जी की।